जसटी देख रहे तुसी, मैं के पी सिंह टू द पॉइंट तुहाडा सब का स्वागत करता है। किसानों ने एक बार फिर कॉल दी है, कॉल यह दी है कि दिल्ली कूच करना है। दिल्ली कूच के ऐलान के विचाले मंथन शुरू हो चुके हैं, सरकार आप अपनी तैयारी कर चुकी ने, मंथन किए जा रहे हैं। इस विचाले नोएडा तो एक तस्वीर सामने आती है, दिल्ली बॉर्डर के उत्ते प्रोटेस्ट किया जाता, हालांकि उन्होंने विचाले जी कमेटी की सहमति बनी है, उस सहमति के विचाले जोड़े नज़र है वो दिल्ली कूच के लाकी असर की 13 फरवरी जोड़ा ऐलान किसानों का है। मंथन चो निकलेगा कि सवाल बहुत सारे है, चोन वरे विच किनिया मंगा मनिया जानगिया ये भी सवाल हैगा, पर सवाल वड्डा ही है सरकार वर्सस किसान क्यों। बयानबाजी की हो रही है ते दिल्ली तो तस्वीर केड़िया सामने आ रही ने, नोएडा वाली तस्वीर केड़िया ने, चंडीगढ़ च मंथन हो रहा, सब कोई पहला सुन लिया। तो मुख्यतः मांगों में तो अभी MSP खरीद की गारंटी का कानून बनाया जाए, जो हमसे दिल्ली में चिट्ठी लिख के वादा किया गया था। डॉक्टर स्वामीनाथन कमीशन की रिपोर्ट के अनुसार हमें फसलों के दाम दिए जाएँ, गन्ने के ऊपर भी C2 फार्मूला लागू हो, किसान मजदूर का कर्ज खत्म किया जाना चाहिए। लखीमपुर खीरी का इंसाफ का सवाल है, दिल्ली में जितने केस डाले गए हैं पूरे देश भर के किसानों के ऊपर वापस लिए जाने चाहिए। पंजाब हरियाणा पूरे देश भर में लाखों करोड़ों किसानों ने तैयारी कर ली है, तो सरकार को लगा भी बड़ा आंदोलन होगा, अगर सरकार हरकत में आई अच्छी बात है, हम इसको बुरा नहीं कहते, 13 को दिल्ली की ओर कूच करेंगे, आपने देखा भी होगा, और उसकी तैयारी बड़े तादाद में हो रही है। गाँव में आटा चावल ठीक है जी, हर तरह का सामान हम इकट्ठा कर रहे हैं, और जब तक हमारी मांगे ना पूरी हो तब तक का हम प्रोग्राम करके जा रहे हैं। उनको नोटिसेस हमने दिए हैं कि वो परमिशन के लिए अप्लाई करें, और अगर उनको दिल्ली और हरियाणा में किसी तरीके के प्रोटेस्ट की परमिशन नहीं मिलती, और फिर भी उसके बावजूद अगर वो किसी जगह के ऊपर इकट्ठे होते हैं और विरोध प्रदर्शन करते हैं और पुलिस के नाकों को तोड़ने की कोशिश करते हैं, तो उसके लिए उस सूरत में उनके खिलाफ कड़ी कार्रवाई की जाएगी। जब किसान आए यहाँ पर, पूरी दुनिया में उसकी चर्चा हुई, बड़ा आंदोलन था, पूरे देश से किसान आए, तो क्या कहा? एक दिन अचानक से प्रकट होके एक साल बैठे रहे, 750 किसान उनकी मौत हो गई, और एक दिन अचानक से साल बाद प्रकट होके साहब बोल रहे हैं मेरी तपस्या में कोई कमी रह गई होगी, मैं ये कानून वापस लेता हूं। जी 2-2.5 साल हो गए, अब तो तपस्या पूरी हो गई, अब तो वो बातें मान लो जो कहने आए थे, वो फिर दोबारा आने के बारे में सोच रहे हैं किसान। न्यूनतम समर्थन मूल्य कहते हैं, उसके ऊपर कानून बनेगा। आज 2 साल हो गए MSP के ऊपर ना कोई कानून बना, ना स्वामीनाथन की रिपोर्ट लागू हुई, और इसीलिए 13 फरवरी को देश भर के किसान लामबंद होके फिर दिल्ली की ओर कूच कर रहे हैं। तो मैंने सरकार से ये मांग की है कि अभी 1.5 दिन बचा है, ये व्हाइट पेपर ब्लैक पेपर के चक्कर में पड़ने की जगह अगर आप MSP के ऊपर कानून लेके आएंगे तो 65% इस देश की जनता जो किसानी पे निर्भर है उसको एक बहुत बड़ी राहत मिलेगी। बड़ा सवाल अस ये पूछ रहे हैं, किसानों ने दिल्ली कूच की चेतावनी विचाले सरकार का एक्शन प्लान की। जसवीर सिंह भारतीय किसान यूनियन एकता सिद्धूपुर के नुमाइंदे ने, सीनियर मीत प्रधान ने, इन्होंने पिंड तो जथेबंदी शुरू होंदी है, तो जी संयुक्त किसान मोर्चा गैर सियासी उनके नुमाइंदे ने। जसवीर सिंह जी थोड़ा बहुत स्वागत है जी, पहली बार साडा डिबेट च बैठ रहे हैं। डॉक्टर अमरजीत सिंह थिंद भारतीय जनता पार्टी स्पोक्सपर्सन ने, एडवोकेट बिक्रमजीत पासी आम आदमी पार्टी स्पोक्सपर्सन ने, एडवोकेट अर्शप्रीत सिंह खटियाल पंजाब कांग्रेस के चीफ स्पोक्सपर्सन ने, हरीश सिंह भुल्लर श्रोमणी अकाली दल के स्पोक्सपर्सन ने, थोड़ा सारा का बहुत स्वागत करते हैं। जसवीर सिंह जी, जिहड़ा 13 फरवरी है उन ते तुसी कायम हो जा सर कोई ढिल वट हैगी है विच भी मंथन दे विचाले कोई राह निकल सकदा? जसवीर जी नहीं जी, कोई हल तां इस तरां दी कोई गल नहीं हैगी, पूरे कायम है। असीं पिंडां दे विच सी उदों जदों तुहाडा फोन आया सी, तैयारियां कराउंदे फिरदे आ सी पूरियां जोश और गल दी। ते जसवीर जी कोई विच दा राह नहीं निकल सकदागा? ਵਿੱਚ ਦਾ ਰਾਹ ਤਾਂ ਇਹੀ ਹੈ, ਜੇ ਸਰਕਾਰ ਸਾਡੀਆਂ ਮੰਗਾਂ ਮੰਨ ਲੈਂਦੀ ਹੈ ਤਾਂ ਵਿੱਚ ਦਾ ਰਾਹ ਵੀ ਨਿਕਲ ਸਕਦਾ, ਪਰ ਹਾਲ ਤੱਕ ਤਾਂ ਕੋਈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਉਮੀਦ ਨਹੀਂ ਹੈ ਵੀ ਵਿੱਚ ਦਾ ਰਾਹ ਨਿਕਲੂਗਾ। ਕੁੱਲ ਕਿੰਨੀਆਂ ਮੰਗਾਂ ਜਸਵੀਰ ਜੀ ਤੁਹਾਡੀਆਂ? 9 ਮੰਗਾਂ ਨੇ ਜੀ ਸਾਡੀਆਂ, ਤੇ MSP ਤੇ ਕਾਨੂੰਨ ਸਭ ਤੋਂ ਵੱਡੀ ਮੰਗ ਹੈ।
ਬਹੁਤ ਜ਼ਰੂਰੀ ਹੈ ਜੀ। ਐਮ ਐਸ ਪੀ ਜੇ ਜਿਹੜੀਆਂ ਫਸਲਾਂ ਦੀ ਦਿੱਤੀ ਵੀ ਹੋਈ ਆ ਉਹ ਤੇ ਕਈ ਵਾਰ ਆਮ ਤੌਰ ਤੇ ਆ ਵੀ ਫਸਲ ਘੱਟ ਰੇਟ ਤੇ ਖਰੀਦੀ ਜਾਂਦੀ ਆ। ਅਸੀਂ ਚਾਹੁੰਦੇ ਹਾਂ ਵੀ ਉਹਦੇ ਕਾਨੂੰਨ ਬਣੇ, ਜੇਕਰ ਕੋਈ ਘੱਟ ਰੇਟ ਤੇ ਖਰੀਦਦਾ ਤਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਸਵੀਰ ਜੀ, ਤੁਸੀਂ ਇੰਨੇ ਸਾਲ ਚੁੱਪ ਕਿਉਂ ਬੈਠੇ ਰਹੇ? ਇਹ ਐਮ ਐਸ ਪੀ ਵਾਲਾ ਕਾਨੂੰਨ ਹੈ, ਤੁਸੀਂ ਉੱਥੋਂ ਵਾਅਦਾ ਲੈ ਕੇ ਮੁੜੇ ਸੀਗੇ, ਜਿਹੜਾ ਤੁਸੀਂ ਦਾਅਵਾ ਕਰਦੇ ਹੋ ਵਾਰ ਵਾਰ ਸਿੰਘੂ ਬਾਰਡਰ ਤੋਂ, ਟਿੱਕਰੀ ਬਾਰਡਰ ਤੋਂ, ਗਾਜ਼ੀਪੁਰ ਬਾਰਡਰ ਤੋਂ। ਮੇਰਾ ਸਵਾਲ ਹੈ ਜਸਵੀਰ ਜੀ, ਇੰਨੀ ਦੇਰ ਚੁੱਪ ਕਿਉਂ ਬੈਠੇ ਰਹੇ? ਹੁਣ ਚੋਣਾਂ ਆ ਗਈਆਂ ਤਾਂ ਕਰਕੇ ਤੁਰ ਪਏ? ਅਸੀਂ 3 ਦਫਾ ਦਿੱਲੀ ਜਾਇਆ ਜੀ, ਜਦ ਤੋਂ ਬਾਅਦ ਜਦ ਤੋਂ ਅਸੀਂ ਵਾਅਦਾ ਲੈ ਕੇ ਆਏ ਹਾਂ ਤੇ ਸਰਕਾਰ ਕਿਸੇ ਰਾਹ ਨਹੀਂ ਪਾਉਂਦੀ, ਹੁਣ ਅਸੀਂ ਫਿਰ ਜਾ ਰਹੇ ਹਾਂ। ਚਲੋ ਮੈਂ ਵਾਪਸ ਆਊਂਗਾ ਜਸਵੀਰ ਜੀ ਤੁਹਾਡੇ ਕੋਲ। ਡਾਕਟਰ ਥਿੰਦ, ਐਮ ਐਸ ਪੀ ਵਾਲਾ ਜਿਹੜਾ ਕਾਨੂੰਨ ਦੀ ਮੰਗ ਕਰਦੇ ਪਏ ਆ, ਲੀਗਲ ਗਰੰਟੀ ਦੀ ਮੰਗ ਕਰਦੇ ਪਏ, ਤੁਸੀਂ ਗਰੰਟੀਆਂ ਕਹਿ ਰਹੇ ਹੋ ਸਾਰੇ ਜਾਣੇ, ਤੇ ਕਿਸਾਨਾਂ ਨੂੰ ਇਹ ਗਰੰਟੀ ਕਿਉਂ ਨਹੀਂ ਦੇ ਰਹੇ ਥਿੰਦ ਸਾਹਿਬ? ਕੇ ਪੀ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਦੇਖੋ, ਜਿਹੜੀ ਗੱਲ ਐਮ ਐਸ ਪੀ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ, ਜਿਸਦੇ ਲਈ ਕਮੇਟੀ ਜਿਹੜੀ ਬਣੀ ਹੋਈ ਔਰ ਕਮੇਟੀ ਪੁਖਤਾ ਆਪਣਾ ਕੰਮ ਬਾਖੂਬੀ ਕਰ ਰਹੀ ਹੈ, ਠੀਕ ਹੈ। ਕਿਉਂਕਿ ਐਮ ਐਸ ਪੀ ਜਿਹੜੀ ਹੈ ਇਕੱਲੇ ਪੰਜਾਬ ਦੇ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਤਾਂ ਐਮ ਐਸ ਪੀ ਕਣਕ ਝੋਨੇ ਦੇ ਉੱਤੇ ਮਿਲ ਰਹੀ ਹੈ। ਔਰ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਐਮ ਐਸ ਪੀ ਜਿਹੜੀ ਕਣਕ ਝੋਨੇ 'ਤੇ ਮਿਲ ਰਹੀ ਹੈ, 2013 ਦੇ ਵਿੱਚ ਜਿਹੜੀ ਐਮ ਐਸ ਪੀ ਮਿਲਦੀ ਹੁੰਦੀ ਸੀ 13-14 ਦੇ ਵਿੱਚ, ਉਹ ਕਰੀਬ 1100 ਰੁਪਏ ਸੀਗੀ, ਜਿਹਨੂੰ ਕਿ ਕੇਂਦਰ ਸਰਕਾਰ ਨੇ 2023 ਅਖੀਰ ਤੱਕ 2183 ਰੁਪਏ ਕਰਤਾ, ਜਾਣੀ ਕਿ 70% ਉਹਦੇ 'ਚ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਕਣਕ ਦੀ ਹੁੰਦੀ ਸੀਗੀ 1400 ਰੁਪਏ ਸੀਗੀ 13 ਦੇ ਵਿੱਚ, 10 ਸਾਲ ਬਾਅਦ। ਹਾਂਜੀ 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 ਥਿੰਦ ਸਾਹਿਬ, ਤੁਸੀਂ ਇੱਕ ਤਾਂ ਸ਼ਬਦ ਬੋਲਿਆ ਕਿ 2 ਫਸਲਾਂ 'ਤੇ ਮਿਲਦੀ ਪਈ ਪੰਜਾਬ ਦੇ ਕਿਸਾਨਾਂ ਨੂੰ, ਸਰ 23 ਫਸਲਾਂ ਦੀ ਗੱਲ ਹੁੰਦੀ ਹੈ, ਤੁਸੀਂ 2 ਫਸਲਾਂ 'ਤੇ ਖੜੇ ਹੋ, ਪਹਿਲਾ ਸਵਾਲ। ਦੂਜਾ ਤੁਸੀਂ ਕਿਹਾ ਸਰ ਕਿ 70% ਵਾਧਾ ਹੋਇਆ ਐਮ ਐਸ ਪੀ ਵਿੱਚ, ਮਹਿੰਗਾਈ ਕਿੰਨੇ ਪਰਸੈਂਟ ਵਧੀ ਹੈ ਥਿੰਦ ਸਾਹਿਬ, ਅਤੇ ਮੁਲਾਜ਼ਮਾਂ ਦੀ ਤਨਖਾਹ DA TA ਉਹ ਕਿੰਨਾ ਵਧਿਆ ਸਰ ਥਿੰਦ ਸਾਹਿਬ, ਉਹ ਵੀ ਮੈਨੂੰ ਦੱਸ ਦਿਓ ਨਾਲ। ਕੇਪੀ ਜੀ, ਮੈਨੂੰ ਕੰਪਲੀਟ ਕਰ ਲੈਣ ਦਿਓ, ਬੋਲੋ ਸਰ, ਬੋਲੋ। ਸਵਾਲਾਂ ਦਾ ਜਵਾਬ ਮੈਂ ਹੁਣ ਤੱਕ ਦੇ ਚੁੱਕਾ ਹੋਣਾ ਸੀਗਾ। ਸੋ ਇਸੇ ਤਰ੍ਹਾਂ ਮੈਂ ਦੱਸਤਾ, ਇੱਕ ਕਣਕ ਝੋਨੇ ਦੇ ਉੱਤੇ 1400 ਸੀਗੀ, ਹੁਣ 2275 ਰੁਪਏ ਹੋ ਗਈ, ਜਾਣੀ ਕਿ ਉਹ ਵੀ ਕਰੀਬ ਕਰੀਬ 65% ਜਿਹੜਾ ਵਾਧਾ ਹੋਇਆ। ਤੁਸੀਂ ਜਿਹੜੀ ਗੱਲ ਕਰੋ ਮਹਿੰਗਾਈ ਵਧੀ ਹੈ, ਕੇਪੀ ਜੀ ਮੈਂ ਵੀ ਗੱਲ ਦੱਸ ਦਿਆਂ, 2013 ਦੇ ਵਿੱਚ 500 ਰੁਪਏ ਸਬਸਿਡੀ ਮਿਲਦੀ ਸੀ ਯੂਰੀਆ ਦੇ ਉੱਤੇ, ਜਿਹੜੀ ਕਿ ਹੁਣ 1200 ਰੁਪਏ ਮਿਲ ਰਹੀ ਹੈ, ਜਾਣੀ ਕਿ ਇਹ ਵੀ 60% ਵਧੀ ਹੈ। ਸੋ ਜਿੱਥੇ ਮਹਿੰਗਾਈ ਵੱਧ ਰਹੀ ਹੈ, ਉੱਥੇ ਨਾਲ ਦੀ ਨਾਲ ਸਰਕਾਰ ਸਬਸਿਡੀ ਵੀ ਵਧਾ ਰਹੀ ਹੈ। ਔਰ ਇਸ ਤੋਂ ਨਾਲ ਜਿਹੜੀ ਗੱਲ ਸੀ, ਜੇ ਹੁਣ ਗੁਰਦੁਆਰਾ ਵਿੱਚ ਕਈ ਅੱਜ ਮੈਂ ਸੁਣ ਰਿਹਾ ਕਿਸਾਨ ਆਗੂ ਇੱਕੋ ਗੱਲ ਕਰ ਰਹੇ, ਕਿਸਾਨ ਵਿਰੋਧੀ ਸਰਕਾਰ, ਕਿਸਾਨ ਵਿਰੋਧੀ ਸਰਕਾਰ। ਸੋ ਠੀਕ ਹੈ, ਐਮ ਐਸ ਪੀ ਦੀ ਮੰਗ ਜਾਇਜ਼ ਹੈ, ਐਮ ਐਸ ਪੀ ਦੇ ਉੱਤੇ ਸਰਕਾਰ ਨੇ ਕਮੇਟੀ ਬਣਾਈ ਹੋਈ ਕੰਮ ਕਰ ਰਹੀ ਆ, ਪਰ ਦੇਖੋ ਕਿਸਾਨ ਵਿਰੋਧੀ ਸਰਕਾਰ ਕਹਿਣਾ, ਮੈਂ ਇਸ ਚੀਜ਼ ਦਾ, ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਇਲੈਕਸ਼ਨਾਂ ਦੇ ਉੱਤੇ ਪ੍ਰੋਪੋਗੰਡਾ ਲੈ ਕੇ ਆ ਗਿਆ, ਕਿਉਂਕਿ ਕਿਸੇ ਸਰਕਾਰ ਨੇ ਅੱਜ ਤੋਂ ਪਹਿਲਾਂ ਕਿ ਕਿਸਾਨਾਂ ਦੇ ਖਾਤੇ 'ਚ ਸਿੱਧਾ 6000 ਰੁਪਇਆ ਦਿੱਤਾ ਸੀ, ਕਿਸੇ ਸਰਕਾਰ ਨੇ ਨਹੀਂ ਸੀ ਦਿੱਤਾ। ਫਸਲ ਬੀਮਾ ਯੋਜਨਾ, ਜਿਹਦੇ 'ਚ ਕਰੀਬ ਕਰੀਬ 18 ਲੱਖ ਕਰੋੜ ਰੁਪਇਆ ਹੁਣ ਤੱਕ ਕਿਸਾਨਾਂ ਨੂੰ ਮਿਲ ਚੁੱਕਾ ਬੀਮੇ ਦੀ ਯੋਜਨਾ ਦੇ ਰੱਖਤੇ, ਕਿਸੇ ਸਰਕਾਰ ਨੇ ਨਹੀਂ ਸੀ ਦਿੱਤਾ। ਕ੍ਰੈਡਿਟ ਕਾਰਡ, ਜਿਹੜਾ ਕਿਸਾਨ ਕ੍ਰੈਡਿਟ ਕਾਰਡ ਯੋਜਨਾ ਹੈ 21 ਜੀ। ਦਿਨ ਤੁਸੀਂ ਇੱਕ ਸ਼ਬਦ ਬੋਲਿਆ, ਪ੍ਰੋਪੇਗੰਡਾ ਲੈ ਕੇ ਆ ਗਿਆ ਸਰ, ਪ੍ਰੋਪੇਗੰਡਾ ਕੌਣ ਲਿਆ ਰਿਹਾ, ਕਿਸਾਨ ਲਿਆ ਰਿਹਾ ਸਰ ਜਾਂ ਕਿਸਾਨਾਂ ਦੇ ਪਿੱਛੇ? ਨਹੀਂ, ਮੈਂ ਦੇਖੋ ਪਹਿਲਾਂ ਮੈਂ ਕਹਿਤਾ ਐਮ ਐਸ ਪੀ ਦੇ ਉੱਤੇ ਜਿਹੜੀ ਕਮੇਟੀ ਕੰਮ ਕਰ ਰਹੀ ਹੈ, ਦੂਸਰੀ ਗੱਲ ਕੇ ਪੀ ਜੀ ਮੈਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਜੇ ਤੁਹਾਡਾ ਸਵਾਲ ਰਹਿ ਜਾਏਗਾ ਮੈਨੂੰ ਦੁਬਾਰਾ ਪੁੱਛ ਲੈਣਾ। ਫਿਰ ਜਿਹੜੀ ਆਪਾਂ ਗੱਲ ਕਰਦੇ ਸੀ, ਉਹਨੇ ਕਹਿਤਾ ਕਿ ਮੈਂ ਦੱਸਣਾ ਕਿਸਾਨ ਕ੍ਰੈਡਿਟ ਕਾਰਡ ਬਣ ਗਿਆ, 21 ਲੱਖ ਕਰੋੜ ਰੁਪਇਆ ਕਿਸਾਨਾਂ ਨੂੰ ਹੁਣ ਤੱਕ ਮੋਦੀ ਸਰਕਾਰ ਦੇ ਚੁੱਕੀ ਹੈ। ਸੋ ਇਸ ਕਰਕੇ ਅਸੀਂ ਕਿਸਾਨਾਂ ਦੇ ਹਰ ਪੱਖ ਲਈ ਤਿਆਰ ਆ। ਔਰ ਸਵਾਮੀਨਾਥਨ ਰਿਪੋਰਟ ਦੀ ਤੁਸੀਂ ਗੱਲ ਕਰਦੇ ਹੋ, ਜਿਹੜੇ ਪੁਆਇੰਟ ਤੁਹਾਨੂੰ ਮੈਂ ਗਿਣਾ ਰਿਹਾ ਇਹ ਆਲਰੇਡੀ ਸਵਾਮੀਨਾਥਨ ਰਿਪੋਰਟ ਦੇ ਵਿੱਚੋਂ ਹੀ ਨੇ। ਅਸੀਂ ਸਵਾਮੀਨਾਥਨ ਰਿਪੋਰਟ ਦੀਆਂ ਜਿਹੜੀਆਂ ਜੋ ਰਿਪੋਰਟ ਸੀ ਉਹਦੇ ਕਰੀਬ ਕਰੀਬ 60% ਸ਼ਰਤਾਂ ਮੋਦੀ ਸਰਕਾਰ ਆਲਰੇਡੀ ਕੰਪਲੀਟ ਕਰ ਚੁੱਕੀ ਨੇ, ਜਾਣੀ ਕਿ ਉਹਨਾਂ ਦੇ ਉੱਤੇ ਸਾਡਾ ਅਸੀਂ ਵਾਅਦਾ ਨਹੀਂ ਕਰ ਰਹੇ, ਸਾਡੀਆਂ ਲਾਗੂ ਨੇ। ਫਿਰ ਸਵਾਲ ਕਰ ਲਾ ਤੁਹਾਡੀ ਇਜਾਜ਼ਤ ਹੋਵੇ ਤਾਂ ਸਵਾਲ ਕਰ, ਇੱਕ ਮਿੰਟ ਬੋਲ ਲੈਣ ਦਿਓ, ਉਸ ਤੋਂ ਬਾਅਦ ਇੱਕ ਗੱਲ ਬੋਲ ਲੈਣ ਦਿਓ, ਫਿਰ ਕਰ ਲਿਓ। ਦੇਖੋ ਐਮ ਐਸ ਪੀ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਬੀਜੇਪੀ ਸਰਕਾਰ ਹਰਿਆਣਾ ਦੇ ਵਿੱਚ 14 ਫਸਲਾਂ ਦੇ ਉੱਤੇ ਐਮ ਐਸ ਪੀ ਦੇ ਰਹੀ ਹੈ ਕੇਂਦਰ ਸਰਕਾਰ ਦੇ ਸਹਿਯੋਗ ਦੇ ਨਾਲ, ਜਿਵੇਂ ਕਿ ਉੱਥੇ ਗੰਨੇ ਦੇ ਉੱਤੇ ਦਿੱਤੀ ਜਾ ਰਹੀ ਆ, ਸੂਰਜਮੁਖੀ ਦੇ ਉੱਤੇ ਦਿੱਤੀ ਜਾ ਰਹੀ ਆ, ਮੱਕੀ ਦੇ ਉੱਤੇ ਦਿੱਤੀ ਜਾ ਰਹੀ ਆ, ਜੌਂ ਦੇ ਉੱਤੇ ਦਿੱਤੀ ਜਾ ਰਹੀ ਆ। ਸੋ ਇਸ ਕਰਕੇ ਜਿਹੜੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਮਿਲ ਕੇ 14 ਫਸਲਾਂ ਦੇ ਉੱਤੇ ਕਿਸਾਨਾਂ ਨੂੰ ਐਮ ਐਸ ਪੀ ਜਿਹੜੀ ਦੇ ਰਹੀ ਆ। ਸੋ ਮੋਦੀ ਸਰਕਾਰ ਤਾਂ ਹਰ ਤਰ੍ਹਾਂ ਕਿਸਾਨਾਂ ਦੇ ਨਾਲ ਸਹਿਯੋਗ ਕਰਨ ਦੀ ਗੱਲ ਕਰ ਰਹੀ ਹੈ ਔਰ ਸਾਰਾ ਕੰਮ ਕਰ ਰਹੀ ਹੈ। ਫਿਰ ਮੇਰੇ ਵੀਰ ਲਖੀਮਪੁਰ ਵਾਲੀ ਜਿਹੜੀ ਗੱਲ ਕਰ ਰਹੇ ਸੀ ਇਨਸਾਫ ਦੀ, ਉਹ ਮੈਟਰ ਆਲਰੇਡੀ ਕੋਰਟ ਦੇ ਵਿੱਚ ਚੱਲ ਰਿਹਾ ਔਰ ਉਹਦੇ ਕੋਰਟ ਜਿਸ ਤਰ੍ਹਾਂ ਕੋਰਟ ਦਾ ਜੋ ਵੀ ਡਿਸੀਜਨ ਆਏਗਾ ਸਾਨੂੰ ਮਨਜ਼ੂਰ ਹੈ। ਹੁਣ ਰੁਕ ਜਾਓ ਥਿੰਦ ਸਾਹਿਬ, ਰੁਕ ਜਾਓ ਜੀ, ਮੈਨੂੰ ਸਰ ਇੱਕ ਸਵਾਲ ਦਾ ਜਵਾਬ ਦੇ ਦਿਓ, ਉਸ ਤੋਂ ਮੈਂ ਬ੍ਰੇਕ ਲੈਣੀ ਹੈ, ਫਿਰ ਮੈਂ ਡਿਬੇਟ ਓਪਨ ਕਰ ਦੇਣੀ ਹੈ। ਜਿਹੜੀ ਐਮ ਐਸ ਪੀ ਦੀ ਕਮੇਟੀ ਦੀ ਗੱਲ ਕਰਦੇ ਹੋ ਥਿੰਦ ਸਾਹਿਬ, ਉਹਨੂੰ ਕਿੰਨੀਆਂ ਕਿਸਾਨ ਜਥੇਬੰਦੀਆਂ ਦੀ ਪ੍ਰਵਾਨਗੀ ਹੈ?
ਦੇਖੋ ਜਦੋਂ ਐਮਐਸਪੀ ਜਦੋਂ ਬਣੀ ਹੈ ਕਮੇਟੀ ਸਾਰੇ ਕਿਸਾਨ ਜਿਹੇ ਬੰਦੇ ਦੇ ਨਾਲ ਮਿਲੀ ਆ ਸਰ ਕੁਝ ਕਿਸਾਨ ਜਿਹੇ ਉਹ ਕਮੇਟੀ ਨੂੰ ਇਹ ਜਥੇ ਬੰਦੇ ਖਾਰਜ ਕਰ ਚੁੱਕੇ ਥੇਨ ਸਾਹਿਬ ਕੇਪੀ ਜੀ ਕੰਪਲੀਟ ਕਰ ਲੈਂਦੇ ਜਵਾਬ ਵਿੱਚੋਂ ਨਾ ਟੋਕੋ ਨਾ ਇੱਕ ਵਾਰੀ ਸਰ ਮੈਂ ਟੋਕ ਨਹੀਂ ਰਿਹਾ ਥੇਨ ਸਾਹਿਬ ਬੰਦਿਆਂ ਦੇ ਵਿੱਚੋਂ ਥੇਨ ਸਾਹਿਬ ਮੈਂ ਟੋਕ ਨਹੀਂ ਰਿਹਾ ਥੇਨ ਸਾਹਿਬ ਮੈਂ ਸਿੱਧਾ ਸਵਾਲ ਕਰ ਰਿਹਾ ਥੇਨ ਸਾਹਿਬ ਇੱਕ ਸਿੰਪਲ ਸਵਾਲ ਹੈ ਥੇਨ ਸਾਹਿਬ ਸਰ ਸੁਣੋ ਨਾ ਸੁਣ ਲਓ ਸਰ ਨਾ ਤੁਸੀਂ ਮੈਨੂੰ ਟੋਕੋ ਨਾ ਮੈਂ ਤੁਹਾਨੂੰ ਟੋਕ ਰਿਹਾ ਥੇਨ ਸਾਹਿਬ ਮੇਰਾ ਸਿੰਪਲ ਸਵਾਲ ਹੈ ਐਮਐਸਪੀ ਦੀ ਕਮੇਟੀ ਨੂੰ ਕਿੰਨੀਆਂ ਕਿਸਾਨ ਜਥੇਬੰਦੀਆਂ ਦੀ ਪ੍ਰਵਾਨਗੀ ਹੈ ਸਰ ਉਹ ਦੱਸ ਦਿਓ ਸਰ 2017 ਦੀ ਚੋਣਾਂ ਤੋਂ ਜਿਹੜਾ ਸੌਰੀ ਮਾਫ ਕਰਨਾ 17 ਕਰ 22 ਦੀ ਚੋਣਾਂ ਤੋਂ ਪਹਿਲਾਂ ਸਾਰਿਆਂ ਦੀ ਸੀ ਫਿਰ ਕੁਝ ਕਿਸਾਨ ਜਥੇਬੰਦੀ ਚੋਣਾਂ ਦੇ ਵਿੱਚ ਚਲੇ ਗਈਆਂ ਔਰ ਉਸ ਤੋਂ ਬਾਅਦ ਫਿਰ ਕਈਆਂ ਨੇ ਕਹਿਤਾ ਜੀ ਸਾਨੂੰ ਇਹ ਮਨਜ਼ੂਰ ਨਹੀਂ ਹੈਗੀ ਚਲੋ ਥੇਨ ਸਾਹਿਬ ਮੈਂ ਤੁਹਾਡੇ ਇਸ ਬਿਆਨ ਨਾਲ ਇਤਫਾਕ ਨਹੀਂ ਰੱਖਦਾ ਥੇਨ ਸਾਹਿਬ ਦੇਖੋ ਮੈਂ ਤਾਂ ਰੱਖ ਰਿਹਾ ਮੈਂ ਜੋ ਹੈਗਾ ਸਭ ਦੱਸਦਾ ਠੀਕ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਤੁਹਾਨੂੰ ਹੱਕ ਹੈ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ ਦਰਸ਼ਕਾਂ ਨੂੰ ਹੱਕ ਹੈ ਦਰਸ਼ਕਾਂ ਨੂੰ ਸਮਝਣ ਦਾ ਹੱਕ ਹੈਗਾ ਕਿ ਕੌਣ ਕਿੰਨਾ ਸਹੀ ਕਹਿ ਰਿਹਾ ਜਿਹੜੀ ਐਮਐਸਪੀ ਤੇ ਕਮੇਟੀ ਦੀ ਗੱਲ ਕੀਤੀ ਜਾ ਰਹੀ ਹੈ ਐਮਐਸਪੀ ਲੀਗਲ ਹੋ ਸਕਦਾ ਕਾਨੂੰਨ ਬਣਾਇਆ ਜਾ ਸਕਦਾ ਸਵਾਲ ਬਹੁਤ ਵੱਡਾ ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿਸਾਨਾਂ ਦੇ ਦਿੱਲੀ ਕੋਚ ਦੀ ਚੇਤਾਵਨੀ ਵਿਚਾਲੇ ਸਰਕਾਰਾਂ ਦਾ ਐਕਸ਼ਨ ਪਲਾਨ ਕੀ ਹੈ ਪਾਸੀ ਸਾਹਿਬ ਤੁਹਾਡੀ ਪੰਜਾਬ 'ਚ ਸਰਕਾਰ ਦਿੱਲੀ ਸਰਕਾਰ ਅਤੇ ਕਿਸਾਨ ਕਹਿੰਦੇ ਦਿੱਲੀ ਜਾਣਾ ਸਰ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਦਿਓਗੇ ਪਾਸੀ ਸਾਹਿਬ ਕੇਪੀ ਜੀ ਸਤਿ ਸ਼੍ਰੀ ਅਕਾਲ ਦੇਖੋ ਇਸੇ ਲਈ ਭਗਵੰਤ ਮਾਨ ਜੀ ਨੇ ਪਹਿਲ ਕੀਤੀ ਹੈ ਕੱਲ੍ਹ ਸਰਵਨ ਸਿੰਘ ਭੰਡੇਰ ਜੀ ਦੀ ਜਿਹੜਾ ਬਿਆਨ ਆਇਆ ਸੀ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਭਗਵੰਤ ਮਾਨ ਜੀ ਨੂੰ ਕਿਹਾ ਵੀ ਸਾਡੀਆਂ ਮੰਗਾਂ ਕੇਂਦਰ ਨਾਲ ਰਿਲੇਟਡ ਹੈ ਅਤੇ ਸਾਡਾ ਪ੍ਰੋਟੈਸਟ ਕੇਂਦਰ ਨਾਲ ਸੰਬੰਧਿਤ ਹੈ ਤਾਂ ਮਾਨ ਸਾਹਿਬ ਨੇ ਕਿਹਾ ਕਿ ਆਪਾਂ ਇੱਕ ਪਹਿਲ ਕਰਕੇ ਦੇਖ ਲੈਂਦੇ ਹਾਂ ਅਤੇ ਅੱਜ ਦੋ ਮੰਤਰੀ ਕੇਂਦਰ ਸਰਕਾਰ ਤੋਂ ਅਰਜਨ ਮੁੰਡਾ ਅਤੇ ਪਿਊਸ਼ ਗੋਇਲ ਆਏ ਹੈ ਦੇਖਦੇ ਹਾਂ ਕੀ ਰਿਜ਼ਲਟ ਨਿਕਲਦਾ ਬਾਕੀ ਅਸੀਂ ਤਾਂ ਚਾਹੁੰਦੇ ਹਾਂ ਕਿ ਇੱਦਾਂ ਹੀ ਕੇਂਦਰ ਸਰਕਾਰ ਜਿਹੜਾ ਕਿਸਾਨਾਂ ਨਾਲ ਬੈਠ ਕੇ ਉਹਨਾਂ ਦੀ ਜੋ ਜਾਇਜ਼ ਮੰਗਾਂ ਉਹ ਗੱਲ ਕਰ ਰਹੇ ਹਾਂ ਉਹਨਾਂ ਨੂੰ ਮੰਨ ਕੇ ਕਿਸਾਨਾਂ ਨੂੰ ਵੀ ਜਿਹੜਾ ਰਾਹਤ ਮਿਲੇ ਅਤੇ ਦੇਖੋ ਜਿਹੜੀ ਇੱਕ ਗੱਲ ਕਹਿ ਦਿੰਦੇ ਹਾਂ ਕਿ ਦੋ ਫਸਲਾਂ 'ਤੇ MSP ਹੈ MSP ਕੇਂਦਰ ਨੂੰ ਚਾਹੀਦਾ ਹੋਰ ਫਸਲਾਂ 'ਤੇ ਵੀ ਦੇਵੇ ਕਿਉਂਕਿ ਸਾਨੂੰ ਜਿਹੜਾ ਹੈ ਜੀ ਪੰਜਾਬ ਨੂੰ ਬਹੁਤ ਖਾਮਿਆਜ਼ਾ ਭੁਗਤਣਾ ਪੈ ਰਿਹਾ ਜਿਹੜੀ ਫਸਲ ਵਿਭਿੰਨਤਾ ਬਹੁਤ ਜ਼ਰੂਰੀ ਹੈ ਸਾਰੇ ਐਕਸਪਰਟਸ 'ਚ ਜਿਹੜੀ ਗੱਲ ਕਰਦੇ ਹਾਂ ਅਤੇ ਭਗਵੰਤ ਮਾਨ ਜੀ ਪੂਰਾ ਐਫਰਟ ਵੀ ਕਰ ਰਹੇ ਹਾਂ ਕਿ ਅੱਜ ਅਗਰ ਕਿਤੇ ਕਿਸੇ ਤਰੀਕੇ ਨਾਲ ਇਹ ਹੱਲ ਹੋਵੇ ਅਤੇ ਕੇਂਦਰ ਸਰਕਾਰ ਦੇ ਨਾਲ ਪਾਸੀ ਸਾਹਿਬ ਇੱਕ ਸਵਾਲ ਹੋਰ ਪਾਸੀ ਸਾਹਿਬ ਇਹ 13 ਫਰਵਰੀ ਦੇ ਜਥੇਬੰਦੀਆਂ ਹੈਗੀਆਂ ਉਹਨਾਂ ਵਿਚਾਲੇ ਤੁਸੀਂ ਕਹਿੰਦੇ ਹੋ ਕੋਈ ਰਾਹ ਨਿਕਲੇ ਜਿਹੜਾ 16 ਵਾਲੀ ਕਾਲ ਹੈਗੀ ਹੈ ਉਹਦੇ ਬਾਬਤ ਤੁਹਾਡਾ ਕੋਈ ਐਕਸ਼ਨ ਪਲਾਨ ਹੈਗਾ ਉਹਦੇ ਲਈ ਵੀ ਸਾਡੀ ਇਹੀ ਸੁਹਿਰਦਤਾ ਕਿ ਬੈਠ ਕੇ ਹਰ ਗੱਲ ਦਾ ਨਿਪਟਾਰਾ ਕੀਤਾ ਜਾਏ ਬੈਠ ਕੇ ਉਹਨੂੰ ਡਿਸਕਸ ਕੀਤਾ ਜਾਏ ਕੋਈ ਹੱਲ ਕੱਢਿਆ ਜਾਏ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਸੜਕਾਂ 'ਤੇ ਆਵੇ ਕਿਸਾਨ ਦੀਆਂ ਬਹੁਤ ਸਮੱਸਿਆਵਾਂ ਅਤੇ ਕਈ ਗੱਲਾਂ ਨਾਲ ਜਿਹੜਾ ਹੈ ਜੀ ਉਹਨਾਂ ਨੂੰ ਨਿਪਟਾਰਾ ਹੋ ਸਕਦਾ ਅਤੇ ਪੰਜਾਬ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਦਾ ਵੱਧ ਤੋਂ ਵੱਧ ਜਿਹੜਾ ਹੈ ਜੀ ਉਹਨਾਂ ਨੂੰ ਮੰਗਾਂ ਨੂੰ ਮੰਨ ਕੇ ਜੋ ਉਹਨਾਂ ਦੀਆਂ ਸਾਡੇ ਨਾਲ ਰਿਲੇਟਡ ਆ ਉਹਨਾਂ 'ਤੇ ਵੀ ਖੁੱਲ੍ਹ ਕੇ ਗੱਲ ਹੋਵੇ ਅਤੇ 16 ਲਈ ਵੀ ਸਾਡਾ ਇਹੀ ਪਲਾਨ ਹੈ ਜੀ ਕਿ ਉਹਨਾਂ ਨਾਲ ਬੈਠ ਕੇ ਹਰ ਗੱਲ ਡਿਸਕਸ ਕੀਤੀ ਜਾਏ ਹੁਣ ਜਿਹੜਾ ਹੈ ਲੇਟੈਸਟ ਅੱਜ 13 ਬਾਰੇ ਗੱਲ ਚੱਲ ਰਹੀ ਮਿਸਟਰ ਖੜਿਆਲ ਤੁਸੀਂ ਮੁੱਖ ਵਿਰੋਧੀ ਧਿਰ ਹੋ ਮਿਸਟਰ ਖੜਿਆਲ ਅਤੇ ਜਦੋਂ ਪੰਜਾਬ ਗੌਰਮੈਂਟ ਇਹੋ ਜਿਹੀ ਪਹਿਲ ਕਰਦੀ ਪਈ ਹੋਵੇ ਕਿ ਕਿਸਾਨਾਂ ਦੀਆਂ ਮੰਗਾਂ ਦੇ ਵਿਚਾਲੇ ਉਹ ਏਜੰਡਾ ਜਿਹੜਾ ਕੇਂਦਰ ਤੱਕ ਚੁੱਕਦੀ ਪਈ ਹੋਵੇ ਤਾਂ ਮਿਸਟਰ ਖੰਡਾਲ ਤੁਹਾਡੀ ਵੀ ਡਿਊਟੀ ਬਣਦੀ ਹੈ ਕਿ ਤੁਸੀਂ ਇਸ ਬਾਬਤ ਕਿਸਾਨਾਂ ਨਾਲ ਵੀ ਖੜੋ ਅਤੇ ਸਰਕਾਰ ਦੀ ਪਹਿਲ ਨਾਲ ਵੀ ਖੜੋ ਦੇਖੋ ਧੰਨਵਾਦ ਕੇਪੀ ਜੀ ਸਵਾਲ ਲਈ ਜਿੱਥੋਂ ਤੱਕ ਗੱਲ ਹੈਗੀ ਹੈ ਕਿਸਾਨਾਂ ਦੇ ਨਾਲ ਖੜਨ ਦੀ ਪੂਰਾ ਦੇਸ਼ ਇਹਨਾਂ ਦੇ ਨਾਲ ਖੜਾ ਹੈ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜੀ ਸੀਗੀ ਖੜੀ ਹੈਗੀ ਤੇ ਖੜੀ ਰਹੂਗੀ ਤੇ ਮੈਂ ਯਾਦ ਕਰਾ ਦਾਂ ਇਹਨਾਂ ਨੂੰ ਜੋ ਪੰਜਾਬ ਕਾਂਗਰਸ ਸੀ ਜਿਨ੍ਹਾਂ ਨੇ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਜੋਬਸ ਦਿੱਤੀਆਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਤੇ ਐਟ ਦ ਸੇਮ ਟਾਈਮ ਆਮ ਆਦਮੀ ਪਾਰਟੀ ਸੀ ਦਿੱਲੀ ਦੇ ਵਿੱਚ ਜਿਨ੍ਹਾਂ ਨੇ ਇੱਕ ਕ੍ਰਿਸ਼ੀ ਕਾਨੂੰਨ ਨੂੰ ਨੋਟੀਫਾਈ ਕੀਤਾ ਸੀਗਾ ਤੇ ਉਹ ਭਾਰਤੀ ਜਨਤਾ ਪਾਰਟੀ ਸੀ ਜਿਹੜੀ ਲੈ ਕੇ ਆਈ ਸੀ 700 ਕਿਸਾਨ ਸ਼ਹੀਦ ਹੋਏ ਲਖਨਪੁਰ ਦੇ ਵਿੱਚ 4 ਜਿਹੜੇ ਕਿਸਾਨ ਹੈ ਕੁਚਲ ਕੇ ਬੀਜੇਪੀ ਦੇ ਲਾਲ ਸਾਹਿਬ ਨੇ ਮਾਰ ਤੇ ਆਪਦੀ ਗੱਡੀ ਥੱਲੇ ਦੇ ਕੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਸੀ ਜਿਹਨੇ ਹੱਕ ਦੇ ਵਿੱਚ ਵੀਡੀਓਜ਼ ਬਣਾਈਆਂ ਕ੍ਰਿਸ਼ੀ ਕਾਨੂੰਨ ਦੇ ਦੂਜੀ ਗੱਲ ਇਹ ਹੈ ਐਸ ਫਾਰ ਐਸ ਇੱਥੇ ਮੈਂ ਬੇਨਤੀ ਕਰੂੰਗਾ ਬੈਕਗ੍ਰਾਉਂਡ ਨੋਇਜ਼ ਆ ਰਹੀ ਹੈ ਤੇ ਮਿਊਟ ਕਰਨਾ ਮੇਰੇ ਫੈਲੋ ਪੈਨਲਿਸਟ ਸਾਥੀ ਮੈਂ ਕੰਟੀਨਿਊ ਕਰਦਾ ਦੂਜੀ ਗੱਲ ਹੁਣ ਕੇਪੀ ਜੀ ਇਹ ਹੈ ਕਿ ਮੇਰਾ ਬੀਜੇਪੀ ਨੂੰ ਨਾ ਇਹ ਸਵਾਲ ਹੈ ਕਿ ਇਹ ਲੀਗਲ ਗਾਰੰਟੀ ਔਨ MSP ਦੇਣਾ ਚਾਹੁੰਦੇ ਹੈ ਜਾਂ ਨਹੀਂ ਦੇਣਾ ਚਾਹੁੰਦੇ ਇਹਨਾਂ ਦਾ ਸਟੈਂਡ ਕੀ ਹੈ ਦੂਜੀ ਗੱਲ ਕਿ ਭਾਰਤੀ ਜਨਤਾ ਪਾਰਟੀ ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਕਮੈਂਡੇਸ਼ਨਸ ਹੈ ਉਹਨੂੰ ਇੰਪਲੀਮੈਂਟ ਕਰਨਾ ਚਾਹੁੰਦੀ ਹੈ ਕਿ ਨਹੀਂ ਦੂਜਾ ਸਵਾਲ ਕਿ ਭਾਰਤੀ ਜਨਤਾ ਪਾਰਟੀ ਨੇ ਹੁਣ ਤੱਕ ਕਿਸੇ ਜਾਂ ਇਹਨਾਂ ਦੀ ਪੁਲਿਸ ਨੇ ਜਿਹੜੀ ਹੋਮ ਮਿਨਿਸਟਰੀ ਦੇ ਅੰਡਰ ਆਉਂਦੀ ਹੈ ਕਿਸੇ ਨੂੰ ਕਿਸੇ ਕਿਸਾਨ ਜਥੇਬੰਦੀ ਨੂੰ ਯੂਨੀਅਨ ਨੂੰ ਪਰਮਿਸ਼ਨ ਡਿਨਾਈ ਕੀਤੀ ਹੈ ਤੇ ਜੇ ਪਰਮਿਸ਼ਨ ਮੰਗੀ ਜਾਂਦੀ ਹੈ
ਇਹ ਤੋਂ ਬਾਅਦ ਕੀ ਭਾਰਤੀ ਜਨਤਾ ਪਾਰਟੀ ਪਰਮਿਸ਼ਨ ਦਊਗੀ ਜਾਂ ਫਿਰ ਨਹੀਂ ਦਊਗੀ, ਇਹ ਦੋ ਅਹਿਮ ਸਵਾਲ ਆ ਹੁਣ ਆ ਜੀ ਆਪਾਂ ਪੁਆਇੰਟ ਤੇ। ਚਲੋ ਤੁਹਾਡੇ 300 ਦੇ ਨੋਟ ਕਰ ਲੈ ਜਿਹੜਾ ਤੁਹਾਡੇ 300 ਨੋਟ ਕਰ ਲੈ ਖੜਿਆਲ ਸਾਹਿਬ, ਇਹਦੇ ਵਿੱਚ ਇੱਕ ਸਵਾਲ ਦਾ ਜਵਾਬ ਦੇ ਦਿਓ ਖੜਿਆਲ ਸਾਹਿਬ, ਤੁਹਾਡੇ 300 ਸਵਾਲ ਮੈਂ ਨੋਟ ਕਰ ਲਏ। ਤੁਸੀਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਜ਼ਿਕਰ ਕੀਤਾ ਹੈ, 7 ਸਾਲ ਤੁਸੀਂ ਕੋ ਸਾਂਭੀ ਬੈਠੇ ਰਹੇ ਹੋ ਜੋ, ਮੈਂ ਦੱਸਦਾ ਜਵਾਬ ਦਿੰਦਾ, ਐਟਲੀਸਟ ਸਾਡੇ ਵਾਲੇ ਜਿਹੜੇ ਸੁਸਾਈਡਸ ਹੈਗੇ ਆ ਉੱਤੇ ਨਹੀਂ ਗਏ। ਦੂਜੀ ਗੱਲ, ਅਸੀਂ ਨਹੀਂ ਕਿਹਾ ਸੀਗਾ ਡਬਲ ਕਰਾਂਗੇ ਫਾਰਮਰਸ ਇਨਕਮ 2022 ਤੱਕ, ਤੇ ਉਹਦੇ ਬਾਅਦ ਭੁੱਲ ਗਏ, ਤੇ ਡਬਲ ਤਾਂ ਕੀ ਕਰਨੀ ਸੀਗੀ, ਉਹਨਾਂ ਦੀ ਜਿੰਨੀ ਇਨਕਮ ਸੀ ਉਹ ਵੀ ਘਟਾਤੀ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਚ। ਤੀਜੀ ਗੱਲ, ਤੁਸੀਂ ਦੇਖੋ ਪੀਸਫੁਲ ਪ੍ਰੋਟੈਸਟ ਕਰਨਾ ਸਾਡਾ ਫੰਡਾਮੈਂਟਲ ਰਾਈਟ ਹੈ, ਸਾਡੇ ਫ੍ਰੀਡਮ ਆਫ ਸਪੀਚ ਐਂਡ ਐਕਸਪ੍ਰੈਸ਼ਨ ਚ ਆਉਂਦਾ, ਆਰਟੀਕਲ 19 ਕਲੋਜ਼ 1 ਸਬ ਕਲੋਜ਼ ਇਹ ਸਾਨੂੰ ਹੱਕ ਦਿੰਦਾ। ਸੋ ਮੈਂ ਭਾਰਤੀ ਜਨਤਾ ਪਾਰਟੀ ਨੂੰ ਪੁੱਛੂਗਾ ਤੁਹਾਡੀ ਪੁਲਿਸ ਕਿਹੜੇ ਹਿਸਾਬ ਨਾਲ ਕਹੀ ਜਾਂਦੀ ਹੈ ਜੀ, ਵੀ ਅਸੀਂ ਸਖ਼ਤ ਕਾਰਵਾਈ ਕਰਾਂਗੇ, ਤੇ ਜੇ ਆਪਣਾ ਕਹਿੰਦੇ ਜੇ ਕਿਸੇ ਨੇ ਉਹਨਾਂ ਨੂੰ ਰੈਂਟ ਤੇ ਆਪਦਾ ਵਾਹਨ ਦਿੱਤਾ ਵਹੀਕਲ ਦਿੱਤਾ ਤੇ ਉਹਦੀ ਰਜਿਸਟ੍ਰੇਸ਼ਨ ਵੀ ਕੈਂਸਲ ਕਰਾਂਗੇ ਨਾਲੇ ਵਹੀਕਲ ਇੰਪਾਊਂਡ ਕਰਾਂਗੇ, ਇਹ ਤੁਸੀਂ ਕਿਹੜੇ ਹਿਸਾਬ ਨਾਲ ਕਰ ਲਓਗੇ। ਚਲੋ ਇਹ ਤਾਂ ਤੁਹਾਡੇ ਸਵਾਲ ਲਾ ਰਿਹਾ, ਲਾਸਟ ਹੈ ਰੈਂਟ ਤੇ ਆਪਦਾ ਵਹੀਕਲ ਦੇਣਾ ਮੈਂ ਜੇ ਦੇਦਾ ਕਿਸੇ ਨੂੰ ਤੇ ਤੁਸੀਂ ਕਾਰਵਾਈ ਕਰ ਲਓਗੇ, ਤੁਹਾਨੂੰ ਕਿਹੜੇ ਹੱਕ ਦੇਤਾ। ਤੀਜੀ ਗੱਲ, ਲਾਸਟ ਚੀਜ਼, ਹਰਿਆਣਾ ਪੁਲਿਸ ਨੇ ਵਾਰਨਿੰਗ ਦਿੱਤੀ ਹੈ ਵੀ ਇਹ ਪ੍ਰੋਟੈਸਟ ਦੇ ਵਿੱਚ ਤੁਸੀਂ ਸ਼ਾਮਿਲ ਨਹੀਂ ਹੋਣਾ, ਨਹੀਂ ਤਾਂ ਤੁਹਾਡੇ ਖਿਲਾਫ ਸਖ਼ਤ ਕਾਰਵਾਈ ਕੀਤੀ ਜਾਊਗੀ, ਤੇ ਜੇ ਤੁਸੀਂ ਇਹ ਚੀਜ਼ ਕੀਤੀ ਤੇ ਪ੍ਰੋਪਰਟੀ ਵੀ ਅਟੈਚ ਹੋਊਗੀ ਤੇ ਤੁਹਾਡੇ ਜਿਹੜੇ ਬੈਂਕ ਅਕਾਊਂਟਸ ਹੈ ਉਹ ਵੀ ਸੀਜ਼ ਕੀਤੇ ਜਾਣਗੇ। ਚਲੋ ਮੈਂ ਪੁੱਛੂਗਾ ਕਿਹੜਾ ਕਾਨੂੰਨ ਰੱਖ ਦਿੰਦਾ ਥਿੰਨ ਸਾਹਿਬ, ਜਿਹੜੇ ਇੱਕ ਮਿੰਟ ਜੇ ਅਗਰੀ ਨਹੀਂ ਕਰਦੇ ਕਰੋ ਪੁਲਿਸ ਵਾਲੇ ਦੇ ਖਿਲਾਫ਼ ਕਾਰਵਾਈ, ਜਿਹੜਾ ਇਹ ਗੱਲਾਂ ਕਹਿ ਰਿਹਾ। ਚਲੋ ਮਿਸਟਰ ਬੁੱਲਰ, ਮਿਸਟਰ ਬੁੱਲਰ, ਜਿਹੜੇ ਕਿਸਾਨ ਜਥੇਬੰਦੀਆਂ ਉਹ ਅਲੱਗ ਅਲੱਗ ਉਹਨਾਂ ਨੇ ਪ੍ਰੋਟੈਸਟ ਜਿਹੜਾ ਵਿੱਢਿਆ ਹੋਇਆ ਭੁੱਲਰ ਸਾਹਿਬ, ਪਰ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਹੈਗਾ ਭੁੱਲਰ ਸਾਹਿਬ, ਜਿਹੜਾ ਪ੍ਰੋਟੈਸਟ ਕਿਸਾਨ ਜਥੇਬੰਦੀਆਂ ਨੇ ਅਨਾਊਂਸ ਕੀਤਾ ਜੇ ਉਹਨੂੰ ਲਾਈਟਲੀ ਲਿਆ ਜਾਊਗਾ ਤਾਂ ਫਿਰ ਸ਼ਾਇਦ ਇਹ ਗਲਤੀ ਹੋਊਗੀ ਬਹੁਤ ਵੱਡੀ। ਭੁੱਲਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ, ਦੇਖੋ ਗੱਲ ਸੁਣੋ, ਅਸੀਂ ਤੇ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਹੈ, ਸਾਡੀ ਤੇ ਪ੍ਰਧਾਨ ਸਾਹਿਬ ਵੱਲੋਂ ਸਾਫ਼ ਇਹ ਕਿਹਾ ਗਿਆ ਕਿ ਜਿੱਥੇ ਵੀ ਕਿਸਾਨ ਯੂਨੀਅਨ ਜਿਹੜੀਆਂ ਨੇ ਉਹ ਸਾਡੀ ਡਿਊਟੀ ਲਾਉਣਗੀਆਂ, ਅਸੀਂ ਉਹਨੂੰ ਨਿਭਾਵਾਂਗੇ, ਉਹ ਕਿਸਾਨਾਂ ਡਟ ਕੇ ਖੜੇ ਹੋਵਾਂਗੇ। ਪਰ ਮੈਨੂੰ ਇਸ ਗੱਲ ਦੀ ਹੈਰਾਨਗੀ ਆ ਰਹੀ ਸੀ ਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੇ, ਇੰਕਲੂਡਿੰਗ ਸਾਡੇ ਸਰਦਾਰ ਭਗਵੰਤ ਮਾਨ ਹੋਣੀ ਜਿਹੜੇ ਅੱਜ ਚੀਫ ਮਿਨਿਸਟਰ ਨੇ, ਉਹਨਾਂ ਨੇ ਦੇਖਿਆ ਸੀ ਕਿ ਸਾਡੀ ਸਰਕਾਰ ਬਣਾ ਦੋ, ਅਸੀਂ ਕਈ ਫਸਲਾਂ ਉੱਤੇ ਐਮ ਐਸ ਪੀ ਦੇ ਦਾਂਗੇ, ਔਰ ਇਹਨਾਂ ਦੀ ਇੱਕ ਮੰਤਰੀ ਛੁੱਟੀਆਂ ਮਾਰ ਕੇ ਦਿੰਦੀ ਸੀ ਐਮ ਐਸ ਪੀ, ਉਹ ਪਤਾ ਨੀ ਕਿੱਥੇ ਗਿਆ। ਹੁਣ ਇਹ ਕਹਿੰਦੇ ਸੈਂਟਰ ਦਾ ਮਸਲਾ, ਭਾਈ ਜਿਹੜਾ ਤੁਸੀਂ ਮਸਲਾ ਹੱਲ ਕਰ ਸਕਦੇ ਸੀ, ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਤਾਂ ਪੂਰੇ ਕਰ ਦੋ। ਹੁਣ ਤੁਸੀਂ ਕਿਸਾਨਾਂ ਨੂੰ ਇਹ ਕਹਿ ਕੇ ਅਸੀਂ ਪੱਲਾ ਝਾੜ ਸਕਦੇ ਵੀ ਹਾਂਜੀ ਠੀਕ ਹੈ ਜੀ ਅਸੀਂ ਤੁਹਾਡੇ ਨਾਲ ਹੈਗੇ, ਤੁਸੀਂ ਦਿੱਲੀ ਜਾ ਕੇ ਧਰਨੇ ਦੇ ਲਓ, ਲੇਕਿਨ ਪੰਜਾਬ ਦੇ ਵਿੱਚ ਕੀ ਹਾਲਾਤ ਨੇ ਇਹ ਵੀ ਤਾਂ ਦੇਖੋ ਨਾ। ਪੰਜਾਬ ਦੇ ਵਿੱਚ ਦੋ ਦੋ ਵਾਰੀ ਗੜੇਮਾਰ ਹੋ ਗਈ ਹੈ, ਇੱਕ ਵਾਰੀ ਹੜ੍ਹ ਆ ਚੁੱਕੇ ਨੇ, ਜਿਹੜੀ ਗੁਲਾਬੀ ਸੁੰਡੀ ਉਹਦੀ ਮਾਰ ਵੱਜ ਚੁੱਕੀ ਹੈ। ਮੇਰੇ ਨਾਲ ਮੇਰੇ ਵੀਰ ਬੈਠੇ ਨੇ, ਵੱਡੇ ਭਰਾ ਸਾਡੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਨੇ, ਇਹ ਦੱਸਦੇ ਨੇ ਵੀ ਕੀ ਇਹਨਾਂ ਨੂੰ ਮੁਆਵਜ਼ੇ ਮਿਲ ਗਏ ਇਹਨਾਂ 3 ਚੀਜ਼ਾਂ ਦੇ, ਅਜੇ ਤੱਕ ਮੇਰੇ ਨੌਲੇਜ ਤਾਂ ਹੈਗਾ ਵੀ ਮੁਆਵਜ਼ਾ ਕੋਈ ਨੀ ਮਿਲਿਆ। ਤੇ ਪੰਜਾਬ ਸਰਕਾਰ ਆਪਣਾ ਪੱਲਾ ਝਾੜ ਕੇ ਐਵੇਂ ਮਿੱਠੀਆਂ ਦੀਆਂ ਗੋਲੀਆਂ ਦੇ ਕੇ ਕਿਸਾਨ ਜਥੇਬੰਦੀਆਂ ਉਹ ਤਾਂ ਹੈ ਨੀ ਗੀਆਂ ਵੀ ਸਰਕਾਰ ਦੀਆਂ ਗੱਲਾਂ ਵਿੱਚ ਆਜੂਗੀ ਭੁੱਲਰ ਸਾਹਿਬ, ਜਿਹੜੀਆਂ ਪੰਜਾਬ ਸਰਕਾਰ ਅੱਗੇ ਡਿਮਾਂਡਸ ਹੈਗੀਆਂ ਉਹ ਵੀ ਰੱਖਣਗੀਆਂ ਉਹ, ਕਿ ਮੰਨ ਜਾਣਗੀਆਂ ਵੀ ਹਾਂ ਦਿੱਲੀ ਵਾਲਿਆਂ ਨਾਲ ਗੱਲ ਕਰਾ ਰਹੇ ਅਸੀਂ ਸਾਡੀਆਂ ਮੰਗਾਂ ਭੁੱਲ ਜਾਓ। ਕਿਸਾਨ ਪੰਜਾਬ ਦਾ ਬਹੁਤ ਭੋਲਾ ਹੈ, ਇਕੱਲਾ ਪੰਜਾਬ ਦਾ ਹੀ ਨਹੀਂ, ਚਾਹੇ ਉਹ ਯੂਪੀ ਦਾ ਹੋਵੇ, ਬਿਹਾਰ ਦਾ ਹੋਵੇ, ਕਿਸੇ ਦਾ ਵੀ ਹੋਵੇ, ਭਾਵੇਂ ਇੰਟਰਨੈਸ਼ਨਲੀ ਦਾ ਹੋਵੇ, ਤੁਸੀਂ ਕਿਸਾਨ ਬਹੁਤ ਭੋਲੇ ਨੇ। ਇਹ ਸਰਕਾਰਾਂ ਦੀਆਂ ਗੱਲਾਂ 'ਚ ਵਾਰ ਵਾਰ ਆਉਂਦੇ ਨੇ, ਅਗਰ ਸਰਕਾਰਾਂ ਦੀ ਗੱਲਾਂ 'ਚ ਨਾ ਆਉਂਦੇ ਤੇ ਛੁੱਟੀ ਵਾਲੀ ਮੰਤਰੀ ਜੱਜੀ ਨਾ, ਅੱਜ ਆਮ ਆਦਮੀ ਪਾਰਟੀ ਸਰਕਾਰ ਨਾ ਬਣਦੀ ਨਾ, ਕਿਸਾਨਾਂ ਨੇ ਵੋਟਾਂ ਪਾਈਆਂ ਉਦੋਂ ਵੀ ਸਾਡੀ 23 ਜਵਾਬ ਜਿਹੜਾ ਦੇਣਾ ਉਹ ਦਓ ਨਾ ਭੁੱਲਰ ਸਾਹਿਬ। ਭੁੱਲਰ ਸਾਹਿਬ ਤੁਸੀਂ ਕਹਿ ਰਹੇ ਹੋ ਸਰ, ਭੁੱਲਰ ਸਾਹਿਬ ਤੁਸੀਂ ਕਿਹਾ ਕਿਸਾਨ ਭੋਲੇ ਸਰ, ਇਹ ਭੋਲੇ ਕਿਸਾਨਾਂ ਕਰਕੇ ਤੁਹਾਡੀ ਸਰਕਾਰ ਬਣਦੀ ਨਹੀਂ ਹੁਣ ਤੱਕ। ਭੁੱਲਰ ਸਾਹਿਬ ਇੱਕ ਮਿੰਟ ਜੀ, ਇੱਕ ਮਿੰਟ, ਕੇਪੀ ਜੀ, ਗੱਲ ਇਹ ਹੈ ਕਿ ਸਾਡੀਆਂ ਸਰਕਾਰਾਂ ਕਿਸਾਨਾਂ ਨੇ ਬਣਾਈਆਂ, ਕਿਸਾਨਾਂ ਨੂੰ ਜੋ ਬੰਦਾਂ ਦਾ ਹੱਕ ਸੀ ਦਿੱਤਾ, ਬਿਜਲੀ ਮਾਫ਼ ਕੀਤੀ, ਇਹਨਾਂ ਦਾ ਟੈਕਸ ਸੀਗਾ ਉਹਨੂੰ ਜਿਹੜਾ ਗੱਡਾ ਬਣਾਇਆ ਵੀ ਉਹਦੇ ਤੇ ਟੈਕਸ ਮਾਫ਼ ਕੀਤਾ, ਹਰ ਥਾਂ ਦੇ ਉੱਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿਸਾਨਾਂ ਨੇ ਖੜਦੇ ਤੇ। ਚਲੋ ਇੱਕ ਸਵਾਲ ਦਾ ਸਵਾਲ ਕਰ ਲੈ ਭੁੱਲਰ ਸਾਹਿਬ, ਸਵਾਲ ਕਰ ਲੈ, ਇੱਕ ਮਿੰਟ, ਇੱਕ ਮਿੰਟ, ਕੇਪੀ ਜੀ ਪਲੀਜ਼।
जवाब दे दो मैं सवाल कर रहा जे तुसी इन्ने किसान तैसी है सर, चलो ना किसानों के नाल एमएसपी के कानून के लिए दिल्ली चलो मोर्चे चलो चलांगे सदन गए क्यों सर तुसी किसान तैसी आदे नु कहंदे पुलिस साहब ए सदन सदन होगा पुलिस साहब लाओ बीजेपी के खिलाफ धरना सर क्यों नहीं होते पुलिस साहब ਅਹੀਂ ਕੇਪੀ ਸਿੰਘ ਦਾ ਕਮਿਸ਼ਨ ਲੈ ਕੇ ਖੋਲ ਜਾਵਾਂਗੇ ਪੁੱਲਰ ਸਾਹਿਬ ਸਾਹਿਬ ਨਾ ਬੀਜੇਪੀ ਦੇ ਖਿਲਾਫ ਧਰਨਾ ਸਰ ਚੱਲਾਂਗੇ ਡਟ ਕੇ ਚੱਲਾਂਗੇ ਨਾਲ ਸਾਰੇ ਚਲੋ ਥੈਂਕ ਯੂ ਸਰ ਡਟ ਕੇ ਰਹੋ ਕਿਸਾਨਾਂ ਨਾਲ ਇੱਕ ਛੋਟਾ ਮੈਂ ਆ ਰਿਹਾ ਸਰ ਹੁਣ ਬ੍ਰੇਕ ਤਾਂ ਲੈ ਲੈਂਦਾ ਪੁੱਲਰ ਸਾਹਿਬ ਇਦਾਂ ਕਿਉਂ ਕਰਦੇ ਪਿਓ ਇੱਕ ਛੋਟਾ ਬ੍ਰੇਕ ਬ੍ਰੇਕ ਤੋਂ ਵਾਪਸ ਸਰ ਮੁੜ ਤੋਂ ਤੁਹਾਡਾ ਸਵਾਗਤ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਕਿਸਾਨਾਂ ਦੇ ਦਿੱਲੀ ਕੋਈ ਦੀ ਚੇਤਾਵਨੀ ਵਿਚਾਲੇ ਸਰਕਾਰਾਂ ਦਾ ਐਕਸ਼ਨ ਪਲਾਨ ਕੀ ਆ ਜਸਵੀਰ ਸਿੰਘ ਜੀ ਮੇਰੀ ਗੱਲ ਨਹੀਂ ਪੂਰੀ ਮੈਂ ਪੁਲਰ ਸਾਹਿਬ ਤੁਹਾਡੇ ਸਵਾਲ ਹੀ ਲੈ ਰਿਹਾ ਪੁਲਰ ਸਾਹਿਬ ਇੱਕ ਮਿੰਟ ਰੋਕ ਜਾਓ ਸਰ ਮੈਂ ਤੁਹਾਡੇ ਸਵਾਲ ਹੀ ਲੈ ਰਿਹਾ ਸਰ ਇੱਦਾਂ ਨਾ ਕਰੋ ਪੁਲਰ ਸਾਹਿਬ ਇੱਦਾਂ ਨਾ ਸਰ ਮੈਨੂੰ ਪਤਾ ਮੈਂ ਆਣਾ ਤੁਹਾਡੇ ਕੋਲੇ ਪਲੀਜ਼ ਸਰ ਇੱਦਾਂ ਨਾ ਕਰੋ ਜਸਵੀਰ ਜੀ ਇੱਕ ਮਿੰਟ ਸਰ ਪੁਲਰ ਸਾਹਿਬ ਪਲੀਜ਼ ਸਰ ਇੱਦਾਂ ਨਾ ਕਰੋ ਜਸਵੀਰ ਜੀ ਜਸਵੀਰ ਜੀ ਗੱਲ ਪੂਰੀ ਹੋਣ ਦੇ ਜਸਵੀਰ ਜੀ ਇੱਕ ਮਿੰਟ ਸਰ ਪੁਲਰ ਸਾਹਿਬ ਤੁਹਾਡੀ ਗੱਲ ਪੂਰੀ ਹੋ ਜੂਗੀ ਇੱਕ ਮਿੰਟ ਸਰ ਜਸਵੀਰ ਜੀ ਪੰਜਾਬ ਸਰਕਾਰ ਪੰਜਾਬ ਸਰਕਾਰ ਅੱਗੇ ਤੁਹਾਡੀਆਂ ਕੋਈ ਡਿਮਾਂਡਸ ਹੈਗੀਆਂ ਜਸਵੀਰ ਜੀ ਅਕਾਲੀ ਦਲ ਇਹ ਸਵਾਲ ਕਰਦਾ ਪਿਆ ਕਿ ਤੁਹਾਨੂੰ ਮੁਆਵਜ਼ੇ ਨਹੀਂ ਮਿਲੇ ਜਿਹੜੀਆਂ ਫਸਲਾਂ ਖਰਾਬ ਹੋਈਆਂ ਬਿਲਕੁਲ ਨਹੀਂ ਮਿਲੇ ਜੀ ਜਦੋਂ ਦੀ ਆਪ ਸਰਕਾਰ ਆਈ ਹੈ ਉਦੋਂ ਦੇ ਬਹੁਤ ਸਾਰੀਆਂ ਅਜਿਹੀਆਂ ਕਿਸਾਨ ਮਾਰੂ ਘਟਨਾਵਾਂ ਕੁਦਰਤੀ ਤੌਰ ਤੇ ਵੀ ਜਿਹੜੀਆਂ ਵਾਪਰੀਆਂ ਨੇ ਉਹਦਾ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਓਲੰਪਿਕ ਸਕਿਨ ਗੈਲ ਗਾਵਾਂ ਮਰੀਆਂ ਨੇ ਸਾਨੂੰ ਕਿਸੇ ਵੀ ਇੱਕ ਛੋਟਾ ਕਿਸਾਨ ਹੁੰਦਾ ਜਿਹੜਾ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਆਪਣਾ ਪਰਿਵਾਰ ਪਾਲਦਾ ਬੱਚੇ ਪੜਾਉਂਦਾ ਉਹਨਾਂ ਦੀਆਂ ਗਾਵਾਂ ਮਰ ਗਈਆਂ ਘਰਾਂ ਦੇ ਘਰ ਵਿਹਲੇ ਹੋ ਗਏ ਦੱਸ ਦੇਣ ਇਹ ਸਾਨੂੰ ਕਿ ਉਹਦਾ ਕਿਸ ਕਿਸਾਨ ਇੱਕ ਨੂੰ ਕਿਸਾਨ ਨੂੰ ਮੁਆਵਜ਼ਾ ਦਿੱਤਾ ਹੋਵੇ ਗੜੇ ਮਾਰੀ ਹੋਈ ਹੈ ਪਿਛਲੇ ਸਾਲ ਵੀ ਹੋਈ ਹੈ ਸਿਰਫ ਫਰੀਦਕੋਟ ਜ਼ਿਲ੍ਹੇ ਦੇ ਵਿੱਚ 6600 ਰੁਪਈਆ ਹੁਣ ਇਹਨਾਂ ਨੇ 8000 ਕਰੋੜ ਪਾਇਆ ਉਸ ਜ਼ਿਲ੍ਹੇ ਨੂੰ ਜਿਹੜਾ ਏਕੜ ਦੇ ਮਾਰ 6600 ਰੁਪਈਆ ਉਹ ਆਇਆ ਉਹ ਕਿਸਾਨ ਦਾ ਤਾਂ ਖਰਚਾ ਆ ਜਾਂਦਾ ਇੰਨਾ ਵਾਹ ਵਹੀ ਤੇ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਜਿਹੜੀ ਗੱਲ ਤੁਸੀਂ ਪਿੱਛੇ MSP ਦੀ ਕਰਦੇ ਸੀ ਕਿ MSP ਦਿੱਤੀ ਆ ਇਹ ਸਰਕਾਰ ਨੇ ਸਾਤੋਂ ਮੂੰਗੀ ਬਿਜਾਈ ਸੀ ਪਹਿਲਾਂ ਮੂੰਗੀ ਬੀਜਣ ਸਮੇਂ ਜਦੋਂ ਅਸੀਂ ਲਾਈਟ ਸਿੰਜਾਈ ਕਰਨੀ ਸੀ ਖੇਤਾਂ ਦੀ ਤਾਂ ਉਹ ਲਾਈਟ ਅਸੀਂ ਰੋਡ ਜਾਮ ਕਰਕੇ ਲਾਈਟ ਲਈ ਸੀ ਉਦੋਂ ਸਾਨੂੰ ਇਹ ਬਿਜਲੀ ਵੀ ਨਹੀਂ ਸੀ ਦੇ ਰਹੇ ਸਮੇਂ ਤੇ ਕਿ ਹਾਂ ਤੁਸੀਂ ਰੌਣੀ ਕਰਕੇ ਭਾਈ ਆਪਣੀ ਇਹ ਫਸਲ ਬੀਜ ਲਓ ਜਦੋਂ ਫਸਲ ਤਿਆਰ ਹੋ ਗਈ ਤਾਂ ਉਹ ਏਕੜ ਦੇ ਵਿੱਚੋਂ 2000 ਦੀ ਬੜੀ ਮੁਸ਼ਕਲ ਨਾਲ ਵਿਕੀ ਹੈ ਕਿਹੜੀ ਫਸਲ ਤੇ ਸਾਨੂੰ ਇਹ MSP ਦਿੰਦੇ ਨੇ ਜਸਵੀਰ ਜੀ ਫਿਰ ਸਵਾਲ ਇਹ ਹੈ ਨਾ ਜਿਹੜੀ ਸਰਕਾਰ ਤੁਹਾਡੀ ਬਾਣੀ ਫੜਦੀ ਪਈ ਅਕਾਲੀ ਦਲ ਇਹ ਸਵਾਲ ਕਰਦਾ ਪਿਆ ਹੈ ਤੁਸੀਂ ਉਸੇ ਨੂੰ ਵਿੱਚ ਪਾ ਕੇ ਸਰ ਗੱਲਬਾਤ ਕਰ ਰਹੇ ਹੋ ਹਾਂਜੀ ਤੁਸੀਂ ਉਸੇ ਸਰਕਾਰ ਨੂੰ ਵਿੱਚ ਪਾ ਕੇ ਗੱਲਬਾਤ ਕਰ ਰਹੇ ਹੋ ਕੇਂਦਰ ਸਰਕਾਰ ਜਿਹੜੀ ਅੱਜ ਕੱਲ ਚੱਲ ਰਹੀ ਹੈ ਹਾਂਜੀ ਹਾਂਜੀ ਦੇਖੋ ਗੱਲਬਾਤ ਇੱਕ ਰਾਹ ਹੁੰਦਾ ਜੇ ਗੱਲਬਾਤ ਕਰਾਂਗੇ ਤਾਂ ਹੀ ਕੋਈ ਰਾਹ ਨਿਕਲੂਗਾ ਜੇ ਅਸੀਂ ਦਿੱਲੀ ਵੀ ਜਾਂਦੇ ਹਾਂ ਤਾਂ ਦਿੱਲੀ ਸਰਕਾਰ ਗੈਰ ਵੀ ਗੱਲਬਾਤ ਉੱਥੇ ਹੋਊਗੀ ਇਹ ਤਾਂ ਹੈ ਨਹੀਂ ਵੀ ਬਿਨਾਂ ਗੱਲਬਾਤ ਕਰਿਆਂ ਕੋਈ ਆਪਣਾ ਸਲੂਸ਼ਨ ਨਿਕਲੂਗਾ ਜੇਕਰ ਆਪਾਂ ਗੱਲਬਾਤ ਕਰਾਂਗੇ ਤਾਂ ਹੀ ਕੋਈ ਨਾ ਕੋਈ ਹੱਲ ਹੋਊਗਾ ਠੀਕ ਆ ਮੈਂ ਮੰਨ ਲੈਂਦਾ ਵੀ ਇਹ ਸਰਕਾਰ ਨੂੰ ਵਿੱਚ ਪਾ ਲਿਆ ਹੋਊਗਾ ਪਰ ਅਸੀਂ ਹੱਲ ਵੀ ਚਾਹੁੰਦੇ ਹਾਂ ਨਾ ਵੀ ਸਾਡਾ ਹੱਲ ਵੀ ਹੋਵੇ ਜਿਹੜੀਆਂ ਆਇਆ ਹੁਣ ਗੜੇਮਾਰੀ ਹੋਈ ਆ ਸਾਡੇ ਇੱਥੇ ਬੱਸੀ ਪਠਾਣਾ ਤੋਂ ਲੈ ਕੇ ਉੱਚਾ ਪਿੰਡ ਸਮਰਾਲੇ ਤੱਕ ਕਟਾਣਾ ਸਾਹਿਬ ਤੱਕ ਫਸਲਾਂ ਤਹਿਸ ਨਹਿਸ਼ ਹੋ ਗਈਆਂ ਇਹਨਾਂ ਦਾ ਜਿਹੜੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਕਹਿੰਦੇ ਸੀ ਕਿ ਖੇਤਾਂ ਦੇ ਵਿੱਚੋਂ ਸਰਕਾਰ ਚੱਲੂਗੀ ਕੋਈ ਵੀ ਇਹਨਾਂ ਦਾ MLA ਉੱਥੇ ਉਹਨਾਂ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੀ ਨਾ ਹੀ ਕੋਈ ਛੋਟਾ ਅਧਿਕਾਰੀ ਵੀ ਨਹੀਂ ਜਾ ਕੇ ਖੇਤੀਬਾੜੀ ਮਹਿਕਮੇ ਵਾਲੇ ਠੀਕ ਹੈ ਜਸਵੀਰ ਜੀ ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ ਜਸਵੀਰ ਜੀ ਜਸਵੀਰ ਜੀ ਤੁਸੀਂ ਵੈਸੇ ਤਾਂ ਆਪਦਾ ਤੁਸੀਂ ਮੋਰਚੇ ਨੂੰ ਕਹਿੰਦੇ ਹੋ ਗੈਰ ਸਿਆਸੀ ਹੈ ਹਾਂਜੀ ਤੁਸੀਂ ਪੋਲੀਟੀਕਲ ਪਾਰਟੀਜ਼ ਨੂੰ ਸੱਦਾ ਦਿੰਦੇ ਹੋ ਉੱਥੇ ਆਓ ਪ੍ਰੋਟੈਸਟ ਵਿੱਚ ਸ਼ਾਮਲ ਹੋਵੋ ਬਿਲਕੁਲ ਨਹੀਂ ਜੀ ਅਕਾਲੀ ਦਲ ਜੇ ਚਾਹੇ ਤਾਂ ਅਕਾਲੀ ਦਲ ਆ ਸਕਦਾ ਹੈ ਜਾਂ ਇੱਕ ਕਿਸਾਨ ਦੇ ਤੌਰ ਤੇ ਆ ਸਕਦਾ ਹੈ ਅਕਾਲੀ ਦਲ ਦੇ ਆਗੂ ਜੇ ਆਉਣੇ ਚਾਹੁੰਦੇ ਤਾਂ ਨਹੀਂ ਜੇ ਤਾਂ ਕਿਸਾਨ ਬਣ ਕੇ ਆਉਣਗੇ ਹਾਂ ਫਿਰ ਤਾਂ ਕੋਈ ਵੀ ਆ ਸਕਦਾ ਕਿਉਂਕਿ ਜਿਹੜੀ ਸਿੱਧੂ ਜਥੇਬੰਦੀ ਹੈ ਇਹ ਕਦੇ ਵੀ ਇਹ ਨੌਨ ਪੋਲੀਟੀਕਲ ਹੈ ਕਦੇ ਵੀ ਕਿਸੇ ਨੂੰ ਇਹ ਨਹੀਂ ਕਹੂਗੀ ਆਪਣੇ ਵਰਕਰਾਂ ਨੂੰ ਤੁਸੀਂ ਉਸ ਪਾਰਟੀ ਨੂੰ ਵੋਟ ਪਾਓ ਜਾਂ ਉਸ ਪਾਰਟੀ ਨੂੰ ਪਾਓ
साढ़े को जिहड़ा किसान है वह आ सकता ना कि कोई भी सियासी पार्टी असीं नेड़े आउण दिंदे आ। चलो तुसीं बड़ियां पार्टियां दा मसला हल करता है गल कह के आ भुल्लर साहब वह कहिंदे भी हुण सानूं गलबात करन लई किसे नूं तां विच पाउणा पैणा। भुल्लर साहब तुसीं कह रहे हो भी उस सरकार नूं विच पाया जिन्हां ने मंगां नहीं मन्नियां। भुल्लर साहब उन्होंने कहता मंगां नहीं मन्नियां साडियां हुण तिकर, पर वह कहिंदे सानूं गलबात लई कोई राह तां खोलना पऊगा। भुल्लर साहब कनेक्शन टुट गया उन्होंने, उन्होंने ऐ पूछ लो भी रूबीकॉन ते या ओ जानगे के ट्रैक्टरां ते जानगे। बोलो साहब ਤੁਹਾਡੀ ਆਵਾਜ਼ ਆ ਰਹੀ ਹੈ? ਹਾਂ ਹੁਣ ਆਈ ਹੈ, ਹੁਣ ਆਈ ਹੈ ਪੁੱਲਰ ਸਾਹਿਬ। ਹਾਂਜੀ ਹਾਂਜੀ ਕਿਪਰੀ, ਗੱਲ ਇਸ ਤਰ੍ਹਾਂ ਹੈਗੀ ਹੈ, ਮੈਂ ਜਿਹੜੀ ਗੱਲ ਤੁਸੀਂ ਮੇਰੇ ਵਿੱਚ ਕਰਤੀ ਸੀ, ਮੈਂ ਯਾਰ ਪੁੱਲਰ ਸਾਹਿਬ ਮੈਂ ਤਾਂ ਜਿਹੜੀ ਗੱਲ ਕੱਢਦਾ ਕੱਢਦਾ ਤੁਸੀਂ ਆਪ ਵੀ ਆਪ ਹੀ ਨਹੀਂ ਪੂਰੀ ਕਰ ਪਾ ਰਹੇ। ਇੱਕ ਮਿੰਟ ਗੱਲ ਤਾਂ ਸੁਣ ਲਓ, ਬੋਲੋ ਸਰ ਬੋਲੋ, ਮੈਂ ਤਾਂ ਵੇਟ ਕਰ ਰਿਹਾ ਸੀ। ਬੋਲੋ ਸਰ ਗੱਲ ਰੱਖ ਲੈਂਦੋ, ਹੁਣ ਤੁਸੀਂ ਗੱਲ ਰੱਖ ਲੈਂਦੋ। ਬੋਲੋ ਸਰ ਬੋਲੋ, ਗੱਲ ਇਹ ਹੈ ਕਿ ਦੋਨੋਂ ਸਰਕਾਰਾਂ ਚਾਹੇ ਉਹ ਕੇਂਦਰੀ ਸਰਕਾਰ ਹੋਵੇ ਚਾਹੇ ਅੱਜ ਪੰਜਾਬ ਦੀ ਸਰਕਾਰ ਹੈ, ਦੋਨੇ ਸਰਕਾਰਾਂ ਜਿਹੜੀਆਂ ਨੇ ਉਹ ਮੀਟਿੰਗ ਕਰਕੇ ਮੁੱਕਰ ਗਏ, ਆਪਣੀਆਂ ਸ਼ਰਤਾਂ ਰੱਖ ਕੇ ਮੁੱਕਰ ਗਏ, ਤੇ ਪੰਜਾਬ ਦੀ ਸਰਕਾਰ ਵੀ ਬਹੁਤ ਵਾਰ ਬਹੁਤ ਸੱਚੀ ਜਾਂ ਤੋਂ ਮੁੱਕਰ ਗਈ, ਭਾਵੇਂ ਗੰਨੇ ਦੇ ਰੇਟ ਦੀ ਗੱਲ ਹੋਵੇ, ਮਾਫੀ ਜਾ ਕੇ ਸਾਨੂੰ ਧਰਨੇ ਦੇਣੇ ਪਏ ਮਿਲਾਂ ਦੇ ਬਾਅਦ ਜਾ ਕੇ, ਚਾਹੇ ਆ ਗੜੇਮਾਰ ਵਾਲੀ ਗੱਲ ਜਿਹੜੀ ਕੀਤੀ ਹੈ, ਜਿਹੜੇ ਮੁਆਵਜ਼ੇ ਦੀ ਗੱਲ ਹੈ, ਮੁਆਵਜ਼ਾ ਕੋਈ ਨਹੀਂ ਦਿੱਤਾ ਗਿਆ, ਸਿਰਫ ਹਾਂ ਵੱਡਾ ਸਾਰਾ ਇੱਕ ਜਲਸਾ ਕਰਕੇ ਇਸ਼ਤਿਹਾਰਬਾਜ਼ੀ ਜ਼ਰੂਰ ਕੀਤੀ ਗਈ ਹੈ, ਇੱਕ ਅੱਧਾ ਚੱਕ ਜਿਹਾ ਫੜਾ ਕੇ ਦੋ ਚਾਰ ਜਾਣਿਆਂ ਨੂੰ, ਤੇ ਇਸ਼ਤਿਹਾਰਬਾਜ਼ੀ ਜ਼ਰੂਰ ਕੀਤੀ ਗਈ। ਔਰ ਮੈਂ ਤਾਂ ਉਹੀ ਕਹਿੰਦਾ ਕਿ ਜਦੋਂ ਤੁਸੀਂ ਵਾਅਦਾ ਕਰਕੇ ਆਏ ਹੋ MSP ਦੇਣ ਦਾ 23 ਫਸਲਾਂ ਦੇ ਉੱਤੇ ਚੁਟਕੀਆਂ ਮਾਰ ਕੇ, ਤੇ ਅੱਜ ਤੁਸੀਂ ਕਿਉਂ ਦੇ ਰਹੇ ਬਾਈ? ਚਲੋ ਹੋਰ ਰੁਕ ਜਾਓ, ਹੋਰ ਰੁਕ ਜਾਓ, ਹੁਣ ਭੁੱਲ ਸਰ ਰੁਕ ਜਾਓ, ਤੁਹਾਡੀ ਗੱਲ ਆ ਗਈ। ਮਿਸਟਰ ਪਾਸੀ, ਮਿਸਟਰ ਪਾਸੀ ਤੁਸੀਂ ਕਿਸਾਨਾਂ ਦੀਆਂ ਮੰਗਾਂ ਅਧੂਰੀਆਂ ਕਿਉਂ ਛੱਡੀਆਂ ਹੋਈਆਂ? KP ਜੀ, ਪੰਜਾਬ ਸਰਕਾਰ ਦੇ ਵਸੀਲਿਆਂ ਦੇ ਮੁਤਾਬਕ ਜੋ ਵੱਧ ਤੋਂ ਵੱਧ ਹੋ ਸਕਦਾ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਲਈ ਕਰਦੀ ਆਈ ਹੈ। ਤੁਸੀਂ ਦੇਖਿਆ ਹੋਣਾ ਇੱਕ ਇੱਕ ਦਾਣਾ ਚੱਕਿਆ ਗਿਆ। ਇਸ ਤੋਂ ਇਲਾਵਾ ਜਦੋਂ ਹੜ੍ਹਾਂ ਦੀ ਵੀ ਸਥਿਤੀ ਆਈ ਸੀ, ਪੰਜਾਬ ਸਰਕਾਰ ਨੇ ਆਪਣੇ ਵਸੀਲਿਆਂ ਤੋਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਸੇ ਟਾਈਮ ਰਿਲੀਜ਼ ਕਰਤਾ ਸੀ। 188 ਕਰੋੜ ਰੁਪਇਆ ਇਨੀਸ਼ਲੀ ਹੀ ਰਿਲੀਜ਼ ਕਰਤਾ ਸੀ। ਦੂਸਰੀ ਗੱਲ ਜਿਹੜੀ ਗੱਲ ਕਰਕੇ ਗਏ ਆ ਮੇਰੇ ਕਾਂਗਰਸ ਦੇ ਬੁਲਾਰੇ, ਮੈਂ ਇਹਦਾ ਇੱਕ ਜਵਾਬ ਦੇਣਾ ਜ਼ਰੂਰ ਚਾਹੂੰਗਾ ਕਿ ਤੁਹਾਡੀ ਸਰਕਾਰ ਵੱਧ ਤੋਂ ਵੱਧ ਸਮਾਂ ਕੇਂਦਰ ਦੇ ਵਿੱਚ ਔਰ ਪੰਜਾਬ ਦੇ ਵਿੱਚ ਰਹੀ ਹੈ, ਕਿਸਾਨਾਂ ਦੀ ਸਮੱਸਿਆ ਦਾ ਤੁਹਾਡੇ ਤੋਂ ਹੱਲ ਨਹੀਂ ਹੋਇਆ। ਅੱਛਾ, ਜਿਹੜੀ ਮੇਰੇ BJP ਦੇ ਬੁਲਾਰੇ ਵੀਰ ਕਹਿ ਕੇ ਗਏ ਆ ਕਿ ਇਹ 6,000 ਰੁਪਇਆ ਮਹੀਨਾ ਕਿਸਾਨਾਂ ਨੂੰ ਦਿੰਦੇ ਆ, ਇੱਕ ਪਰਿਵਾਰ ਨੂੰ 6,000 ਮਹੀਨੇ ਦਾ 500 ਰੁਪਇਆ, ਤੇ ਜਰਾ ਇਹ ਵੀ ਦੱਸ ਦੇਣ ਕਿ ਇਹਨਾਂ ਦੀ ਸਰਕਾਰ ਸਮੇਂ ਕੇਂਦਰੀ ਕੀਮਤਾਂ ਜਿਹੜੀ ਇੰਟਰਰਾਸ਼ਟਰੀ ਕੀਮਤਾਂ ਘੱਟ ਹੋਣ ਦੇ ਬਾਵਜੂਦ ਡੀਜ਼ਲ ਕਿਸ ਰੇਟ ਵਿਕਦਾ ਰਿਹਾ? ਜੇ ਐਵਰੇਜ ਲਾਓਗੇ ਤਾਂ 3,000 ਰੁਪਇਆ ਵੱਧ ਲੈਂਦੇ ਨੇ। ਤੁਸੀਂ ਇੱਕ ਸ਼ਬਦ ਵਰਤ ਰਿਹਾ ਪਾਸੀ ਸਾਹਿਬ, ਇੱਕ ਸ਼ਬਦ ਵਰਤਿਆ ਤੁਸੀਂ ਵਸੀਲਿਆਂ। ਸਰ ਵਸੀਲਿਆਂ ਦਾ ਪਤਾ ਸੀਗਾ ਫਿਰ ਸਰ ਨਾ ਕਹਿੰਦੇ ਨਾ 23 ਫਸਲਾਂ ਦੀ MSP ਅਕਾਲੀ ਦਲ ਕਹਿ ਰਿਹਾ? ਦੇਖੋ, ਸਾਨੂੰ ਇਹ ਪੂਰੀ ਆਸ ਸੀ ਕਿ ਕੇਂਦਰ ਸਰਕਾਰ ਏਦਾਂ ਰੋੜੇ ਨਹੀਂ ਅਟਕਾਏਗੀ ਹਰ ਕੰਮ ਦੇ ਵਿੱਚ, ਤੇ ਹੁਣ ਵੀ ਸਾਡੀ ਤਮੰਨਾ ਕਿਸਾਨਾਂ ਦੇ ਨਾਲ ਹੀ ਹੈ। ਅੱਜ ਵੀ ਸਾਡੀ ਸਰਕਾਰ ਦੇ, ਸਾਨੂੰ ਤੁਸੀਂ ਇੱਕ ਚੀਜ਼ ਨੋਟ ਕਰੋ KP ਜੀ, ਈਵਨ ਕਿ ਸਾਡੇ RDF ਤੱਕ ਦੇ ਜੋ ਕਿ ਕਿਸਾਨੀ ਨਾਲ ਰਿਲੇਟਡ ਹੈ ਉਹ ਤੱਕ ਰੋਕ ਲਏ ਜਾਂਦੇ ਹੈ। ਉਸ ਤੋਂ ਬਾਵਜੂਦ ਵੀ ਜਦੋਂ ਜੇ ਤੁਸੀਂ ਹੜ੍ਹਾਂ ਦੀ ਗੱਲ ਕਰੋ ਤਾਂ ਸਾਡਾ ਇੱਕ ਇੱਕ MLA, ਇੱਕ ਇੱਕ ਲੀਡਰ ਪਾਣੀਆਂ ਦੇ ਵਿੱਚ 3-3 ਦਿਨ ਲਗਾਤਾਰ ਆਗੂ ਦੱਸਦੇ ਪਏ ਆ ਜੀ, ਕਿਸਾਨ ਆਗੂ ਦੱਸਦੇ ਪਏ ਆ। ਭੁੱਲਰ ਆਪਾਂ ਪਾਸੀ ਸਾਹਿਬ ਨੇ, ਭੁੱਲਰ ਸਾਹਿਬ ਨੂੰ ਵੀ ਛੱਡ ਦਿਓ, ਖੜਿਆਲ ਸਾਹਿਬ ਨੂੰ ਛੱਡ ਦਿਓ, ਥਿੰਨ ਸਾਹਿਬ ਨੂੰ ਛੱਡ ਦਿਓ, ਕਿਸਾਨ ਆਗੂ ਤੇ ਸੁਣ ਲਓ ਨਾ ਸਰ। ਦੇਖੋ, ਕਿਸਾਨ ਆਗਾਂ ਨੂੰ ਸਾਨੂੰ ਬੇਨਤੀ ਹੈ ਕਿ ਅਗਰ ਤੁਹਾਨੂੰ ਲੱਗਦਾ ਕਿਤੇ ਮੁਆਵਜ਼ਾ ਨਹੀਂ ਪਹੁੰਚਿਆ ਤੁਸੀਂ ਡਿਟੇਲ ਦਿਓ, ਅਸੀਂ ਪੂਰੀ ਉਹਦੀ ਉੱਤੇ ਛਾਣਬੀਨ ਕਰਕੇ ਉਹਦਾ ਪੂਰਾ ਹੱਕ ਕਰਾਵਾਂਗੇ। ਠੀਕ ਠੀਕ ਹੈ ਥਿੰਨ ਸਾਹਿਬ। ਥਿੰਨ ਸਾਹਿਬ, ਹਰਿਆਣਾ ਪੁਲਿਸ ਦੀ ਜਿਹੜੀ ਬਿਆਨਬਾਜ਼ੀ ਹੋਈ ਹੈ, ਮਿਸਟਰ ਖੜਿਆਲ ਨੇ ਵੀ ਸਵਾਲ ਚੁੱਕਿਆ ਥਿੰਨ ਸਾਹਿਬ, ਥਿੰਨ ਸਾਹਿਬ ਉਹ ਕਿਸ ਕਪੈਸਿਟੀ ਵਿੱਚ ਇਹ ਗੱਲਾਂ ਕਹਿ ਰਹੇ ਆ ਕਿ ਅਸੀਂ ਜਾਣ ਨਹੀਂ ਦੇਣਾਗਾ? ਪਹਿਲਾ ਸਵਾਲ ਇਹ ਹੈ। ਦੂਜਾ ਸਵਾਲ ਇਹ ਹੈ ਸਰ ਵੀ ਜਿਹੜੇ ਕਿਸਾਨ ਡਿਮਾਂਡ ਕਰਦੇ ਪਏ ਅਸੀਂ ਪ੍ਰੋਟੈਸਟ ਕਰਨਾ, ਉਹਨਾਂ ਜਥੇਬੰਦੀਆਂ ਨੂੰ ਪਰਮਿਸ਼ਨ ਦਿੱਤੀ ਹੋਈ ਜਾਂ ਨਹੀਂ ਦਿੱਤੀ ਹੋਈ? ਦੇਖੋ KP ਜੀ, ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਹਰਿਆਣਾ ਪੁਲਿਸ, ਉਹਨਾਂ ਨੇ ਕਿਹਾ ਕਿ ਇਨ ਕੇਸ ਜੇ ਪਰਮਿਸ਼ਨ ਡਿਨਾਈ ਹੁੰਦੀ ਹੈ। ਦੇਖੋ, ਜਿੱਥੇ ਲਾਅ ਐਂਡ ਆਰਡਰ ਦਾ ਇਸ਼ੂ ਆਏਗਾ, ਕੋਈ ਐਸੀ ਗੱਲ ਹੋਏਗੀ, ਕਿਉਂਕਿ ਪਿਛਲੀ ਵਾਰ ਆਪਾਂ ਦੇਖਿਆ ਸੀ ਬਹੁਤ ਸਾਰੇ ਜਿਹੜੇ ਲੋਕਾਂ ਨੂੰ ਜਾਣ ਵਾਲੇ ਬਹੁਤ ਸਾਰੀ ਸਮੱਸਿਆ ਆਈਆਂ ਸੀਗੀਆਂ। ਸੋ ਇਸ ਕਰਕੇ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੀ ਦੱਸਿਆ ਹੋਏਗਾ, ਪਰਮਿਸ਼ਨ ਡੈਫੀਨੇਟਲੀ ਮਿਲੇਗੀ। ਪ੍ਰੋਟੈਸਟ ਕਰਨਾ ਹੱਕ ਹੈ, ਮੇਰਾ ਵੀ ਹੱਕ ਹੈ, ਤੁਹਾਡਾ ਵੀ ਹੱਕ ਹੈ, ਹਰ ਕਿਸੇ ਦਾ ਹੱਕ ਹੈ, ਪਰਮਿਸ਼ਨ ਡੈਫੀਨੇਟਲੀ ਮਿਲੇਗੀ, ਕਿਉਂ ਨਹੀਂ ਮਿਲੇਗੀ? ਸੋ ਇਸ ਕਰਕੇ ਹੁਣ ਜਿਹੜੀ ਗੱਲ, ਮੈਂ ਇੱਕ ਹੋਰ ਸੀ, ਖੜਿਆਲ ਸਾਹਿਬ ਮੇਰੇ ਵੀਰ ਨੂੰ ਕਹਿ ਰਹੇ ਸੀਗੇ ਕਿ MSP ਦੇ ਉੱਤੇ BJP ਆਪਣੀ ਨੀਅਤ ਸਾਫ਼ ਕਰੇ। ਸੋ ਮੈਂ ਖੜਿਆਲ ਸਾਹਿਬ ਨੂੰ ਦੱਸ ਦਿੰਦਾ ਕਿ ਜਿੱਥੇ ਵੀ ਸਾਡੀ ਸੂਬਿਆਂ 'ਚ ਸਰਕਾਰ ਹੈ, ਚਾਹੇ ਹਰਿਆਣੇ 'ਚ ਸਰਕਾਰ ਹੈ, ਅਸੀਂ 13 ਫਸਲਾਂ 'ਤੇ MSP ਦੇ ਰਹੇ ਸੈਂਟਰ ਦੇ ਸਹਿਯੋਗ ਨਾਲ, ਚਾਹੇ UP 'ਚ 6 ਫਸਲਾਂ 'ਤੇ ਦੇ ਰਹੇ ਹਾਂ, ਮੱਧ ਪ੍ਰਦੇਸ਼ 8 ਫਸਲਾਂ 'ਤੇ ਦੇ ਰਹੇ ਹਾਂ, ਤੁਹਾਡੀ ਜਿਹੜੀ 1-2 ਸੂਬਿਆਂ 'ਚ ਸਰਕਾਰ ਹੈ, ਤੁਸੀਂ ਉੱਥੇ ਕਿਉਂ ਨਹੀਂ MSP ਦੇ ਰਹੇ ਅਬ ਸੈਂਟਰ ਦੇ ਸਹਿਯੋਗ ਨਾਲ? ਹੁਣ ਮੇਰੇ ਵੀਰ ਪਾਸੀ ਜੀ ਨੇ ਗੱਲ ਕੀਤੀ ਕਿ ਅੜਚਣਾ ਲਾਉਂਦੇ ਆ ਕਿਸੇ ਕੇਂਦਰ ਦੀ ਸਰਕਾਰ ਸਾਡੇ ਅੜਚਣਾ ਲਾਉਂਦੀ ਹੈ। ਹੁਣ ਕਿਸਾਨ ਮੇਰੇ ਵੀਰ ਨੇ ਗੱਲ ਕੀਤੀ ਮੁਆਵਜ਼ਾ ਨਹੀਂ ਮਿਲਿਆ, KP ਜੀ ਇੱਕ ਮੁਲਸਰ ਮੈਂ ਪਹਿਲਾਂ ਵੀ ਦੱਸ ਛੱਡਿਆ, ਸੈਂਟਰ ਦੀ ਸਕੀਮ ਹੈ ਫਸਲ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ,
ਉਹਦੇ ਤਹਿਤ ਬਾਕੀ ਸੂਬਿਆਂ ਦੇ ਵਿੱਚ ਕਿਸਾਨਾਂ ਨੂੰ ਆਟੋਮੈਟਿਕਲੀ ਜਿੰਨਾ ਨੁਕਸਾਨ ਹੁੰਦਾ ਪੈਸਾ ਮਿਲ ਜਾਂਦਾ ਹੈ, ਪਰ ਸਾਡੀ ਪੰਜਾਬ ਸਰਕਾਰ ਕਿਉਂ ਨੀ ਉਸ ਬੀਮੇ ਉਸ ਜਿਹੜੀ ਕਿਸਾਨਾਂ ਦੀ ਜਿਹੜੀ ਯੋਜਨਾ ਹੈ ਸਕੀਮ ਹੈ ਸੈਂਟਰ ਦੀ ਕਿਉਂ ਨੀ ਲਾਗੂ ਕਰ ਰਹੀ ਉੱਥੇ, ਇਹਨਾਂ ਕਿਉਂ ਨੀ ਕਿਸਾਨਾਂ ਦੇ ਹੱਕ ਦੀ ਗੱਲ ਥਿੰਸਰ ਤੁਸੀਂ ਆਪ ਵੀ ਕਿਸਾਨ ਹੋ ਥਿੰਸਰ, ਮੈਨੂੰ ਇੱਕ ਚੀਜ਼ ਦੱਸੋ, ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ ਤੁਸੀਂ ਕਹਿ ਰਹੇ ਹੋ, ਜਿਹੜੀਆਂ ਕਿਸਾਨ ਇੱਥੇ ਹੈਗੇ ਆ ਪੰਜਾਬ ਦੇ ਉਹ ਐਗਰੀ ਕਰਦੇ ਉਸ ਫਸਲ ਬੀਮਾ ਯੋਜਨਾ ਨਾਲ ਸਰ? ਥਿੰਸਰ ਜੀ ਜਦੋਂ ਮਿਲੇ ਕਿ ਦੇਖੋ 6000 ਰੁਪਇਆ ਹਰ ਇੱਕ ਕਿਸਾਨ ਦੇ ਖਾਤੇ ਚ ਆ ਰਿਹਾ ਇਹ ਕੇਪੀ ਜੀ, ਥਿੰਸਰ ਪਤਾ ਨਹੀਂ ਮੈਨੂੰ ਕਿਉਂ ਲੱਗਦਾ ਪਿਆ ਅੱਜ, ਮੈਨੂੰ ਐਂ ਲੱਗਦਾ ਪਿਆ ਥਿੰਸਰ ਮਾਫ਼ ਕਰਨਾ, ਮੈਨੂੰ ਐਂ ਲੱਗਦਾ ਪਿਆ ਮੈਨੂੰ ਸਵਾਲ ਨਹੀਂ ਕਰਨਾ ਆ ਰਿਹਾ ਅੱਜ, ਮੈਂ ਜਿਹੜਾ ਸਵਾਲ ਕਰ ਰਿਹਾ ਉਹਦਾ ਜਵਾਬ ਹੈ ਨਾ ਤੁਸੀਂ ਹੋਰ ਤਰੀਕੇ ਦਿੰਦੇ ਪਏ ਸਾਰਿਆਂ ਨੇ, ਪਤਾ ਨਹੀਂ ਕੀ ਚੱਕਰ ਹੈ। ਨਹੀਂ ਚਲੋ ਮੈਂ ਸਿੱਧਾ ਜਵਾਬ ਦੇ ਦਿੰਦਾ, ਮੈਂ ਸਿੱਧਾ ਜਵਾਬ ਪੁੱਛ ਰਿਹਾ ਨਾ ਸਰ, ਥਿੰਸਰ ਸਵਾਲ ਦੁਆਰਾ ਸੁਣ ਲਓ, ਮੈਂ ਸਿੱਧਾ ਜਵਾਬ ਇਹ ਪੁੱਛ ਰਿਹਾ, ਸਰਕਾਰ ਮੰਨਦੀ ਨਹੀਂ ਪਈ ਫਸਲ ਬੀਮਾ ਯੋਜਨਾ ਨੂੰ ਜਾਂ ਕਿਸਾਨ ਨਹੀਂ ਮੰਨਦੇ ਪਏ ਸਰ? ਮੈਂ ਉਹੀ ਗੱਲ ਦਾ ਮੈਂ ਜਵਾਬ ਦੇਣਾ ਚਾਹ ਰਿਹਾ, ਕਿਸਾਨ ਕਿਉਂ ਨੀ ਮੰਨਣਗੇ ਜਦੋਂ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੀ ਸਿਕਿਉਰਿਟੀ ਮਿਲੇਗੀ, ਫਸਲ ਬੀਮਾ ਯੋਜਨਾ ਦੇ ਉੱਤੇ ਪੈਸਾ ਮਿਲੇਗਾ, ਕੋਈ ਨੁਕਸਾਨ ਹੋਗਾ ਮੁਆਵਜ਼ਾ ਨਹੀਂ ਮੰਗਣਾ ਪਏਗਾ, ਕਿਸੇ ਦੇ ਹੱਥ ਨਹੀਂ ਫੈਲਾਉਣੇ ਪੈਣਗੇ, ਆਪਣੇ ਪੈਸੇ ਆਉਣਗੇ, ਤੇ ਕਿਸਾਨ ਕਿਉਂ ਨੀ ਮੰਨੇਗਾ? ਚਲੋ ਠੀਕ ਹੈ, ਇੱਕ ਮਿੰਟ ਰੋਜੋ ਜਸਵੀਰ ਜੀ, ਸਰ ਫਸਲ ਬੀਮਾ ਯੋਜਨਾ ਨੂੰ ਤੁਸੀਂ ਮੰਨਦੇ ਹੋ? ਨਹੀਂ ਜੀ। ਜਿਹੜਾ 6000 ਰੁਪਇਆ ਸਰਕਾਰ ਦਿੰਦੀ ਹੈ ਸਰ ਉਹ ਤੁਹਾਡੇ ਲਈ ਚੰਗਾ? ਨਹੀਂ ਜੀ। ਇੱਕ ਛੋਟਾ ਜਿਹਾ ਬ੍ਰੇਕ ਲੈ, ਮੈਂ ਆ ਰਿਹਾ ਸਰ, ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਹੇ, ਇੱਕ ਛੋਟਾ ਜਿਹਾ ਬ੍ਰੇਕ, ਬ੍ਰੇਕ ਤੋਂ ਵਾਪਸ ਆਵਾਂਗੇ। ਸਰਕਾਰ ਬਨਾਮ ਕਿਸਾਨ ਕਿਉਂ? ਮੁੜ ਤੋਂ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਅਸੀਂ ਪੁੱਛ ਰਹੇ, ਕਿਸਾਨਾਂ ਦੇ ਦਿੱਲੀ ਕੋਈ ਦੀ ਚੇਤਾਵਨੀ ਵਿਚਾਲੇ ਸਰਕਾਰਾਂ ਦਾ ਐਕਸ਼ਨ ਪਲਾਨ ਕੀ ਹੈ? ਜੇ ਪੰਜਾਬ ਤੋਂ ਕਿਸਾਨ ਤੁਰਦੇ ਨੇ ਤਾਂ ਹਰਿਆਣਾ ਰਸਤੇ 'ਚ ਹੁੰਦਾ, ਜੇ ਯੂਪੀ ਤੋਂ ਕਿਸਾਨ ਤੁਰਦੇ ਨੇ ਤਾਂ ਦਿੱਲੀ ਬਾਰਡਰ ਨਾਲ ਲੱਗਦਾ ਹੈਗਾ, ਅਤੇ ਉੱਥੋਂ ਦੀਆਂ ਸਰਕਾਰਾਂ ਕਿਸ ਤਰੀਕੇ ਦੀ ਪਲਾਨਿੰਗ ਕਰਦੀ ਪਈ, ਅਸੀਂ ਉਸ ਦੇ ਬਾਬਤ ਗੱਲਬਾਤ ਕਰਦੇ ਪਏ, ਕਿਸਾਨ ਜਥੇਬੰਦੀਆਂ ਦੀ ਕੀ ਪਲਾਨਿੰਗ ਹੈ ਉਸ ਬਾਬਤ ਗੱਲ ਕਰਦੇ ਪਏ ਆ। ਮਿਸਟਰ ਖੜਿਆਲ, ਤੁਸੀਂ ਬੜੇ ਸਵਾਲ ਕੀਤੇ ਸੀ ਬੀਜੇਪੀ ਨੂੰ, ਬੀਜੇਪੀ ਨੇ ਜਵਾਬ ਦਿੱਤਾ, ਯੂਪੀ ਦੀ ਉਦਾਹਰਣ ਦਿੱਤੀ ਹੈ, ਹਰਿਆਣਾ ਦੀ ਉਦਾਹਰਣ ਦਿੱਤੀ ਹੈ, ਮੱਧ ਪ੍ਰਦੇਸ਼ ਦੀ ਉਦਾਹਰਣ ਦਿੱਤੀ ਹੈ, ਕਹਿੰਦੇ ਸਾਡੀਆਂ ਸਰਕਾਰਾਂ ਤਾਂ ਉੱਥੇ ਕੇਂਦਰ ਸਰਕਾਰ ਦੇ ਸਹਿਯੋਗ ਦੇ ਨਾਲ MSP ਦੇ ਰਹੀਆਂ, ਕਿਤੇ 13 ਫਸਲਾਂ ਦੀ, ਕਿਤੇ 6 ਦੀ, ਕਿਤੇ 8 ਦੀ, ਅਤੇ ਖੜਿਆਲ ਸਾਹਿਬ ਜਿੱਥੇ ਤੁਹਾਡੀ ਸਰਕਾਰ ਰਹੀ ਹੈ, ਜਿੱਥੇ ਤੁਹਾਡੀ ਸਰਕਾਰ ਹੈਗੀ ਵੀ, ਉੱਥੇ ਕਿੰਨੇ ਫਸਲਾਂ 'ਤੇ MSP ਮਿਲਦੀ ਪਈ, ਇਹਨਾਂ ਦਾ ਸਵਾਲ ਇਹ ਹੈ। ਦੂਜਾ ਸਵਾਲ ਇਹਨਾਂ ਦਾ ਇਹ ਵੀ ਹੈ ਨਾਲ ਕਿ ਜਦੋਂ ਤੁਹਾਡੀ ਸਰਕਾਰ ਪੰਜਾਬ ਵਿੱਚ ਸੀਗੀ ਉਦੋਂ ਕਿੰਨੇ ਫਸਲਾਂ 'ਤੇ MSP ਦਿੰਦੇ ਰਹੇ ਹੋ ਤੁਸੀਂ ਉੱਥੇ? ਧੰਨਵਾਦ ਜੀ ਸਵਾਲ ਲਈ। ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰਦਾ ਹਾਂ ਕਿ ਇਹਨਾਂ ਦੇ ਜਿਹੜੇ ਆਂਕੜੇ ਆ, ਫੈਕਟਸ ਆ, ਉਹ ਫੈਕਚੁਅਲੀ ਇਨਕਰੈਕਟ ਹੈ। ਦੂਜੀ ਗੱਲ ਮੈਂ ਸਪਸ਼ਟ ਕਰਦਾ, ਕਿਸਾਨਾਂ ਨੂੰ ਧਰਨੇ ਦੀ ਮੈਂ ਦੱਸਦਾ, ਹੁਣ ਸੁਣੋ ਸਿੰਘ ਸਾਹਿਬ, ਕਿਸਾਨਾਂ ਨੂੰ ਪ੍ਰੋਟੈਸਟ ਕਰਨ ਦੀ ਧਰਨਾ ਲਾਉਣ ਦੀ ਲੋੜ ਪਈ ਕਿਉਂ ਇਨ ਦਾ ਫਸਟ ਪਲੇਸ? ਤੁਹਾਨੂੰ ਯਾਦ ਹੋਊਗਾ ਜਦੋਂ ਯੂ ਟਰਨ ਮਾਰ ਕੇ ਕਾਲੇ ਕ੍ਰਿਸ਼ੀ ਕਾਨੂੰਨ ਵਾਪਸ ਲਏ ਸੀਗੇ ਤੇ 6 ਵਾਅਦੇ ਵੀ ਕੀਤੇ ਸੀਗੇ ਕਿਸਾਨਾਂ ਨੂੰ, ਉਹਨਾਂ ਚੋਂ ਇੱਕ ਵਾਅਦਾ ਤੁਹਾਡੀ ਸਰਕਾਰ ਤੋਂ ਡਿਲੀਵਰ ਨਹੀਂ ਕੀਤਾ ਗਿਆ, ਨਾ ਹੀ ਮੁਆਵਜ਼ਾ ਦੇਣ ਦਾ, ਨਾ ਹੀ ਪਰਚੇ ਵਾਪਸ ਲੈਣ ਦਾ, ਨਾ ਹੀ MSP ਤੇ ਲੀਗਲ ਗਾਰੰਟੀ ਦੇਣ ਦਾ, ਤੇ ਹੋਰ ਜਿਹੜੇ ਵਾਅਦੇ ਕੀਤੇ ਸੀ। ਥੇਰਫੋਰ ਤੁਸੀਂ ਉਹਨਾਂ ਨੂੰ ਘਰੇ ਤਾਂ ਭੇਜਿਆ, ਉਹਨਾਂ ਦਾ ਸਾਲ ਖਰਾਬ ਕੀਤਾ, 700 ਕਿਸਾਨ ਸ਼ਹੀਦ ਹੋ ਤੁਹਾਡੇ ਕਰਕੇ, ਲੇਕਿਨ ਉਹ ਵਾਅਦੇ ਤੁਸੀਂ ਡਿਲੀਵਰ ਨਹੀਂ ਕੀਤੇ। ਹੁਣ ਮੈਂ ਭਾਰਤੀ ਜਨਤਾ ਪਾਰਟੀ ਨੂੰ ਪੁੱਛੂੰਗਾ, 3 ਮੈਂਬਰਾਂ ਦੀ, 3 ਯੂਨੀਅਨ ਮਿਨਿਸਟਰਸ, ਤੁਸੀਂ ਇੱਕ ਡੈਲੀਗੇਸ਼ਨ ਭੇਜੀ ਹੈ 3 ਮੈਂਬਰਾਂ ਦੀ, ਹੁਣ ਇਹ ਡੈਲੀਗੇਸ਼ਨ ਸਿਰਫ ਉਦੋਂ ਕਿਉਂ ਦੇਖਣ ਨੂੰ ਮਿਲਦੀ ਹੈ ਜਦੋਂ ਧਰਨੇ ਦੀ ਗੱਲ ਹੁੰਦੀ ਹੈ? ਅਦਰਵਾਈਜ਼ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਕਿਸਾਨਾਂ ਪ੍ਰਤੀ, ਦੇਸ਼ ਪ੍ਰਤੀ, ਉਹਨਾਂ ਦੀ ਮਦਦ ਕਰਨ ਪ੍ਰਤੀ। ਵੀ ਭਾਰਤੀ ਜਨਤਾ ਪਾਰਟੀ ਜਦੋਂ ਇਹਨਾਂ ਦੀ ਨਾ ਪੋਲੀਟੀਕਲ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਵੀ ਇਲੈਕਸ਼ਨ ਆਉਣੇ ਹੈ, ਪ੍ਰੋਟੈਸਟ ਹੋ ਗਈ ਤਾਂ ਸਾਨੂੰ ਇਲੈਕਟੋਰਲੀ ਸਾਡਾ ਨੁਕਸਾਨ ਹੋਊਗਾ, ਸੋ ਅਸੀਂ ਡੈਲੀਗੇਸ਼ਨ ਭੇਜ ਦਈਏ। ਮੈਂ ਭਾਰਤੀ ਜਨਤਾ ਪਾਰਟੀ ਨੂੰ ਕਹੂੰਗਾ, ਹਮੇਸ਼ਾ ਪੋਲੀਟੀਕਲ ਗੇਨ ਨਹੀਂ ਦੇਖੀ ਦੇ ਹੁੰਦੇ, ਕਦੇ ਕਦਾਈ ਦੇਸ਼ ਦਾ ਗੇਨ ਵੀ ਦੇਖ ਲਈਦਾ, ਫਾਇਦਾ ਵੀ ਦੇਖ ਲਈਦਾ, ਕਿਸਾਨਾਂ ਦਾ ਫਾਇਦਾ ਵੀ ਦੇਖ ਲਈਦਾ। ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛੂੰਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੰਨੀ ਗੱਲ ਦੱਸਦੇ ਵੀ ਇਹ ਕਹਿ ਰਹੇ ਜੀ ਪਰਮਿਸ਼ਨ ਦੇਵਾਂਗੇ ਅਸੀਂ, ਹੁਣ ਥਿੰਸਰ ਸਾਹਿਬ ਤੁਹਾਡੀ ਗੱਲਾਂ 'ਚ ਵਜ਼ਨ ਆ, ਤੁਸੀਂ BJP ਦੇ ਸਟੇਟ ਬੁਲਾ ਰਹੇ ਹੋ, ਜੇ ਕੱਲ ਨੂੰ ਪਰਮਿਸ਼ਨ ਡਿਨਾਏ ਹੁੰਦੀ ਹੈ, ਇੱਥੇ ਕਿਸਾਨ ਆਗੂ ਬੈਠੇ ਇੱਕ, ਫੋਨ ਤਾਂ ਹੀ ਦਿੱਕਤ ਆਈ ਹੈ। ਹਾਂ ਕੋਈ ਨੀ ਬੋਲੋ, ਥਿੰਸਰ ਹੁਣ ਆਵਾਜ਼ ਠੀਕ ਹੈ? ਹਾਂਜੀ ਹੁਣ ਠੀਕ ਹੈ ਜੀ, ਹਾਂ ਹੁਣ ਠੀਕ ਹੈ, ਆਵਾਜ਼ ਹੁਣ ਸਹੀ ਹੈ, ਦੋ ਪਾਸੇ ਕਨੈਕਸ਼ਨ। ਸੋ ਇਸ ਕਰਕੇ ਜਿਹੜੀ ਗੱਲ, ਹਾਂ ਬਸ ਇਸ ਕਰਕੇ ਹੋ ਸਕਦਾ, ਸੋ ਇਸ ਕਰਕੇ ਜਿਹੜੀ ਗੱਲ ਹੈ ਕਿ ਮੈਂ ਪਹਿਲਾਂ ਗੱਲ ਕਹੀ ਕਿ ਅਸੀਂ ਜਿਹੜੇ MSP ਸਟੇਟਸ ਦੇ ਰਹੇ ਹਾਂ, ਮੇਰੇ ਡਾਟੇ ਬਿਲਕੁਲ ਐਕੂਰੇਟ ਨੇ, ਤੁਸੀਂ ਗੂਗਲ ਕਰਕੇ ਦੇਖ ਲਓ। ਥਿੰਸਰ ਛੱਡੋ, ਇੱਕ ਮਿੰਟ ਖੜਿਆਲ ਸਾਹਿਬ, ਖੜਿਆਲ ਸਾਹਿਬ ਇੱਕ ਮਿੰਟ, ਥਿੰਸਰ ਸਾਹਿਬ ਕਾਂਗਰਸ ਨੂੰ ਵੀ ਛੱਡੋ ਸਰ,
इन्हां दे डाटे सही है गलत है, इन्हां सरकारां दे रही कि नहीं दे रही। सर केंद्र सरकार का बहुत वड्डा रोल हुंदा थिन साहब, एक छोटी टिप्पणी कर दो थिन साहब, एम एस पी लीगल करना वायबल है, पॉसीबल है या नहीं? सर बिल्कुल है, और इस लिए कमेटी बनी हुई है, बिल्कुल करेगी, क्यों नहीं करेगी सर? कमेटी टाइम बाउंड रह गया सर, कदों तक वो कमेटी रिपोर्ट दूगी, कदों वो रिपोर्ट है जी टेबल होगी, कदों उनके ते कानून की गल चलूगी? थिन साहब एक टाइम दे सकते हो सर? तुम कहने 2047 तक आ होजूगा, 2025 तक आ होजूगा, 2022 तक आ हो जाना सी सर, एवं एक डेट इनकी दे दो। देखो के पी जी, मैं एवं गलत गल कह के जान नहीं छुड़ानी, चाहे तुम इतना टाइम नहीं पास करना, डेफिनेटली क्योंकि पूरे देश की हर एक फसल को करना, क्योंकि पंजाब सूबे दी फसलां ने, राजस्थान सूबे दे वख्खरी फसलां ने, सो उस तरह डेफिनेटली जिहड़ी डेट मिलेगी और एमएसपी दे उत्ते मिलेगी। पर गल जिहड़ी हुण किसानां नूं कौन समझाऊगा? जसवीर सिंह हरी तां मोर्चे दी तैयारी करी बैठे, इन्हां नूं कौन समझाऊगा सर? सो इसे करके केंद्र दे मंत्री आए ने ना, तीन जिहड़े केंद्र दे मंत्री आए ने, ओह गल करन वास्ते आए। ठीक ठीक ठीक, एक सवाल है मेरा थिन साहब, इन्नी गल दस दिओ कि नोएडा फ्लाईओवर कोले जदों किसान इकट्ठे होए 12:30 दे नेड़े, ਉੱਥੇ ਪੈਰਾਮਿਲਟਰੀ ਫੋਰਸ ਤੋਂ ਲੈ ਕੇ ਰਾਇਟ ਕੰਟਰੋਲ ਵਹੀਕਲਸ ਤੱਕ ਡਿਪਲੋਏ ਕਰ ਦਿੱਤੇ ਗਏ, ਕੀ ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੇ ਹੱਕ ਦੇ ਵਿੱਚ ਹੈ ਕਿ ਸਾਡੇ ਅੰਨਦਾਤਾ, ਨਿਰਮਲਾ ਸੀਤਾਰਮਨ ਜੀ ਵੀ ਕਹਿ ਰਹੇ ਸੀ ਨਾ ਸਾਡੇ ਅੰਨਦਾਤਾ, ਉਹ ਅੰਨਦਾਤੇ ਦੇ ਖਿਲਾਫ ਤੁਸੀਂ ਪੈਰਾਮਿਲਟਰੀ ਫੋਰਸ ਲਾਓਗੇ, ਇਹਦੇ ਫੇਵਰ ਚੋ ਜਾਂ ਅਗੇਂਸਟ? ਖੜਿਆਲ ਸਰ ਤੁਹਾਡਾ ਪੁਆਇੰਟ ਆ ਗਿਆ। ਮਿਸਟਰ ਪਾਸੀ, ਕੇਂਦਰ ਸਰਕਾਰ ਦੇ ਕੋਲ ਇੰਨੇ ਵਸੀਲੇ ਹੈਗੇ ਆ ਕਿ ਉਹ ਐਮ ਐਸ ਪੀ 'ਤੇ ਲੀਗਲ ਆ ਜਿਹੜਾ ਉਹਨੂੰ ਕਰ ਸਕੇ, ਕਾਨੂੰਨ ਬਣਾ ਸਕੇ? ਮਿਸਟਰ ਪਾਸੀ ਬਿਲਕੁਲ, ਕੇਂਦਰ ਕੋਲੇ ਵਸੀਲੇ ਵੀ ਹੁੰਦੇ ਆ, ਕੇਂਦਰ ਕੋਲੇ ਬਹੁਤ ਰਾਹ ਹੁੰਦੇ ਆ, ਕੇਂਦਰ ਕੋਲੇ ਪੂਰਾ ਕੰਟਰੋਲ ਹੈ, ਜੀਐਸਟੀ ਦੀ ਸਾਰੀ ਕਲੈਕਸ਼ਨ ਕੇਂਦਰ ਕੋਲੇ ਹੈ। ਮੈਂ ਕੱਲ ਨਾ ਹਿੰਦੁਸਤਾਨ ਟੂਡੇ ਤੇ ਡਾਟਾ ਦੇਖ ਰਿਹਾ ਸੀਗਾ ਕਿ ਕੇਂਦਰ ਸਰਕਾਰ ਜੋ ਟੋਟਲ ਆਮਦਨ ਦਾ ਸਿਰਫ 20% ਸੂਬਿਆਂ ਨੂੰ ਦਿੰਦੀ ਆ, ਔਰ ਜਿਹੜੇ ਪਹਿਲੇ 5 ਸੂਬਿਆਂ ਨੂੰ ਉਹਨਾਂ ਦੀ ਸਭ ਤੋਂ ਵੱਧ ਮਿਲਦਾ, ਉਹਨਾਂ ਚੋਂ ਪੰਜਾਬ ਵੀ ਕਿਤੇ ਨਹੀਂ ਹੈ। ਅਗਰ ਕੇਂਦਰ ਸਰਕਾਰ ਚਾਹੇ ਤਾਂ ਹਰ ਫਸਲ 'ਤੇ ਐਮ ਐਸ ਪੀ ਦੇ ਸਕਦੀ ਹੈ, ਕਿਸਾਨਾਂ ਦੀ ਫੇਵਰ ਦੇ ਲਈ, ਫਸਲਾਂ ਦੇ ਨਾਲ ਰਿਲੇਟਡ ਇੰਡਸਟਰੀ ਨੂੰ ਪ੍ਰੋਤਸਾਹਿਤ ਕਰ ਸਕਦੀ ਹੈ, ਤੇ ਉਹਦੇ ਲਈ ਹੀ ਅੱਜ ਜਿਹੜਾ ਹੈ ਇਹ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਕਿਸਾਨਾਂ ਨੂੰ ਅਗਰ ਫਸਲੀ ਵਿਭਿੰਨਤਾ ਦੇ ਰੂਪ ਵਿੱਚ ਹਰ ਫਸਲ 'ਤੇ ਐਮ ਐਸ ਪੀ ਮਿਲਣ ਲੱਗ ਜਾਂਦੀ ਹੈ ਤਾਂ ਕਾਫੀ ਸਮੱਸਿਆਵਾਂ ਦਾ ਹੱਲ ਹੋ ਜਾਂਦਾ, ਨਾ ਸਿਰਫ ਕਿਸਾਨਾਂ ਦੀ ਫਸਲਾਂ ਦੀ ਸਮੱਸਿਆ, ਪੰਜਾਬ ਦੇ ਪਾਣੀ ਦੀ ਸਮੱਸਿਆ ਦਾ ਵੀ ਹੱਲ ਹੋਵੇਗਾ। ਬੋਲੋ ਕੇਪੀ ਜੀ, ਕਿਉਂਕਿ ਪਾਸੀ ਜੀ ਕੋਈ ਇੰਨਾ ਪੁੱਛ ਲਓ, ਜਿੱਦਾਂ ਹੁਣ ਮੈਂ ਗੱਲ ਕੀਤੀ ਬਾਕੀ ਸੂਬਿਆਂ ਦੀ, ਹਰਿਆਣਾ ਰਾਜਸਥਾਨ ਕੇਂਦਰ ਦੇ ਸਹਿਯੋਗ ਨਾਲ ਦੇ ਰਿਹਾ ਐਮ ਐਸ ਪੀ ਜੀ, ਤੁਹਾਡੀ ਆਵਾਜ਼ ਬ੍ਰੇਕ ਹੋ ਗਈ ਸਰ, ਤੁਹਾਡੀ ਆਵਾਜ਼ ਬ੍ਰੇਕ ਹੋ ਗਈ ਭੁੱਲਰ ਸਾਹਿਬ। ਹਾਂ ਲਾਸਟ ਕਮੈਂਟ ਭੁੱਲਰ ਸਾਹਿਬ, ਅਨਮਿਊਟ ਕਰ ਲਓ, ਅਨਮਿਊਟ ਕਰ ਲਓ ਭੁੱਲਰ ਸਾਹਿਬ, ਤੁਸੀਂ ਮਿਊਟ ਹੋ, ਅਨਮਿਊਟ ਕਰ ਲਓ ਸਰ, ਤੁਸੀਂ ਮਿਊਟ ਹੋ ਸਰ, ਭੁੱਲਰ ਸਾਹਿਬ ਮੈਂ ਮਿਊਟ ਨਹੀਂ ਕੀਤਾ, ਤੁਸੀਂ ਮਿਊਟ ਹੋ ਸਰ, ਅਨਮਿਊਟ ਕਰ ਲਓ। ਹਾਂ ਹੁਣ ਬੋਲੋ ਸਰ। हाँ बोलो बोलो, हाँ जी बोलो बोलो। मैं यही कहूंगा कि दोनों सरकार, चाहे पंजाब की सरकार है, भी वादा करके आई थी 23 फसलों से ही एम एस पी देवांगे, ये अपना फर्ज अदा कर, और केंद्र सरकार ने जो उसे धरना उठाया सी जेडे वादे किए ने वो पूरे कर, क्यों भजदे ने? अज पंजाब सरकार भी भज रही है, तो अज केंद्र सरकार भी भज रही है, क्यों मजबूर होना पै रहा किसानों को दोबारा फिर धरना देने वास्ते, और क्यों धरना देना पवे? और अज ते किसानों का यह हाल है कि अगर मुख्यमंत्री के संगरूर जाके धरना देने की कोशिश करते हैं, जिस तरीके उन्होंने पंगा लाइया जाए थोड़ा उन्होंने कुटा जाता है, वो किसी लुकैद नहीं होया, तो अच्छ मुख्यमंत्री जो उसे भाषण दे रहे थे उदो हासोनी जी गल सी भी तुम दिल्ली तौर में तो कहते हो तुम तो पंजाब से कुटी जाते हो, चलो पंजाब ती गल सुन तैयार नहीं। भुल्लर साहब एक सवाल मैं सारा तो जवाब लेना, ਭੁੱਲਰ ਸਾਹਿਬ ਤੁਸੀਂ ਚਾਹੁੰਦੇ ਹੋ ਕਿ ਗੱਲਬਾਤ ਨਾਲ ਰਸਤਾ ਨਿਕਲ ਆਵੇ, ਅੰਦੋਲਨ ਨਾ ਹੋਵੇ 13 ਨੂੰ? ਗੱਲ ਇਸ ਤਰ੍ਹਾਂ ਹੈ ਕਿ ਗੱਲਬਾਤ ਤੇ ਪਹਿਲਾਂ ਹੀ ਬਹੁਤ ਵਾਰ ਹੋ ਗਈ, ਹੁਣ ਤੇ ਡਿਸੀਜਨ ਲੈਣ ਦਾ ਟਾਈਮ ਹੈ, ਜਿਹੜੀ ਗੱਲ ਜਿਹੜੀ ਹੈ ਬਾਰ ਬਾਰ ਜਿੰਨੀ ਮਰਜ਼ੀ ਗੱਲਾਂ ਤੁਸੀਂ ਕਰੀਏ ਉਹੀ ਗੱਲਾਂ ਨੇ ਨਾ, ਕਿਸਾਨਾਂ ਦੀਆਂ ਉਹੀ ਮੰਗਾਂ ਨੇ, ਅੰਦੋਲਨ ਇਹ ਆਪਣੀ ਜਿਹੜੀ ਗੱਲ ਅੰਦੋਲਨ ਦੇ ਹੱਕ ਵਿੱਚ ਤੁਸੀਂ ਜਾਂ ਨਹੀਂ ਸਰ, ਕੀ ਅੰਦੋਲਨ ਦੇ ਹੱਕ ਵਿੱਚ ਤੁਸੀਂ ਜਾਂ ਨਹੀਂ ਸਰ? ਦੇਖੋ ਜੀ, ਮੈਂ ਦੋਨਾਂ ਚੀਜ਼ਾਂ ਦੇ ਹੱਕ ਵਿੱਚ ਹਾਂ, ਗੱਲਬਾਤ ਦੇ ਵੀ ਔਰ ਅੰਦੋਲਨ ਦੇ ਵੀ। ਚਲੋ ਠੀਕ, ਖੜਿਆਲ ਸਾਹਿਬ ਅੰਦੋਲਨ ਦੇ ਹੱਕ ਵਿੱਚ ਹੋ ਜਾਂ ਨਹੀਂ ਤੁਸੀਂ? ਅਸੀਂ ਕਿਸਾਨਾਂ ਦੇ ਹੱਕ 'ਚ ਸੀਗੇ, ਹੈਗੇ ਆ ਤੇ ਰਵਾਂਗੇ। ਜਿੱਥੋਂ ਤੱਕ ਗੱਲ ਹੈਗੀ ਹੈ ਅੰਦੋਲਨ ਦੀ,
ਇਹ ਗੱਲ ਸਮਝ ਲਈਏ ਕਿ ਅੰਦੋਲਨ ਕਿਸਾਨ ਕਰਨਾ ਨਹੀਂ ਚਾਹੁੰਦੇ ਹੁੰਦੇ, ਉਹਨਾਂ ਦਾ ਉਹਨਾਂ ਚਿੱਤ ਨਹੀਂ ਖੁਸ਼ ਹੁੰਦਾ ਆਪਦੇ ਘਰ ਬਾਰ ਛੱਡ ਕੇ ਆਉਣਾ, ਆਪਦੇ ਪਰਿਵਾਰ ਨੂੰ ਛੱਡ ਕੇ ਆਉਣਾ, ਉਹਨਾਂ ਨੂੰ ਮਜਬੂਰ ਕਰਦੀ ਹੈ ਭਾਰਤੀ ਜਨਤਾ ਪਾਰਟੀ। ਠੀਕ ਇੱਕ ਮਿੰਟ, ਕਰ ਹੀ ਨਹੀਂ ਸਕਦੇ ਸੀ 6 ਵਾਅਦੇ ਕੀਤੇ ਕਿ ਉਹਨਾਂ ਨੂੰ ਉਹਨਾਂ ਨੂੰ ਵਾਪਸ ਲੈਣ ਲਈ ਆਉਣਾ ਪੈ ਰਿਹਾ। ਠੀਕ ਠੀਕ ਪਾਸੀ ਸਾਹਿਬ, ਜੇ ਗੱਲਬਾਤ ਨਹੀਂ ਸਿਰੇ ਚੜ੍ਹਦੀ ਕਿਸਾਨਾਂ ਨੂੰ ਦਿੱਲੀ ਜਾਣ ਦਿਓਗੇ ਤੁਸੀਂ? ਪਾਸੀ ਸਾਹਿਬ ਦੇਖੋ, ਸਾਨੂੰ ਤਾਂ ਆਸ ਇਹ ਹੈ ਕਿ ਗੱਲਬਾਤ ਨਾਲ ਹੱਲ ਹੋ ਜਾਏ, ਅਗਰ ਨਹੀਂ ਚੜ੍ਹਦੀ ਤਾਂ ਉਸਦੇ ਮੁਤਾਬਕ ਕਿਸਾਨਾਂ ਦਾ ਹੱਕ ਹੈ ਧਰਨਾ ਦੇਣਾ, ਕਿਸਾਨਾਂ ਦਾ ਹੱਕ ਹੈ ਪ੍ਰਦਰਸ਼ਨ ਕਰਨਾ, ਕਿਉਂਕਿ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ, ਉਹਨਾਂ ਦੀਆਂ 9 ਮੰਗਾਂ ਜਿਹੜੀਆਂ ਉਹ ਸਾਰੀਆਂ ਕੇਂਦਰ ਨਾਲ ਰਿਲੇਟਡ ਹੈ। ਅਸੀਂ ਇਹ ਵੀ ਸੁਣ ਲਓ ਹੁਣ ਭੁੱਲਰ ਸਾਹਿਬ ਪਲੀਜ਼, ਤੁਹਾਡੇ ਤੁਹਾਡੀ ਤਰ੍ਹਾਂ ਨੀ, 3 ਕਿਸਾਨੀ ਬਿੱਲਾਂ ਦੇ ਤੁਹਾਡੇ ਲੀਡਰ ਪਹਿਲਾਂ ਸਵਾਲ ਦਾ ਜਵਾਬ ਦੇ ਦੋ ਕਿ ਅਕਾਲੀ ਬੀਜੇਪੀ ਸਰਕਾਰ ਵੱਲੇ ਕਦੇ ਕਿਸਾਨਾਂ ਤੇ ਲਾਠੀਚਾਰਜ ਨਹੀਂ ਹੋਇਆ? ਗੱਲ ਇਹ ਹੈ ਕੇਪੀ ਜੀ, ਅੱਜ ਜਿਹੜੀ ਸਰਕਾਰ ਹੈ ਕਹਿੰਦੀ ਹੈ ਵੀ ਅਸੀਂ ਧਰਨਿਆਂ ਚੋਂ ਨਿਕਲ ਕੇ ਆਏ ਹਾਂ, ਅੱਜ ਉਹ ਕਹਿੰਦੇ ਵੀ ਧਰਨੇ ਲਾਉਣੇ ਨਹੀਂ ਚਾਹੁੰਦੇ। ਚਲੋ ਮੈਂ ਤੁਹਾਡਾ ਸਵਾਲ ਲੈ ਲੈਣਾ ਪੁਲਿਸ, ਤੁਹਾਡਾ ਸਵਾਲ ਲੈਣਾ ਪਾਸੀ ਸਾਹਿਬ, ਤੁਸੀਂ ਕਿਸਾਨਾਂ ਦੇ ਇੱਥੇ ਡੰਡੇ ਮਾਰਦੇ ਹੋ, ਹੁਣ ਤੁਸੀਂ ਗੱਲਬਾਤ ਕਰਵਾ ਰਹੇ ਹੋ, ਅਕਾਲੀ ਦਲ ਸਵਾਲ ਚੁੱਕਦਾ ਪਿਆ। ਕੇਪੀ ਜੀ, ਅਸੀਂ ਕਿਸੇ ਦੇ ਡੰਡਾ ਨਹੀਂ ਮਾਰਨਾ ਚਾਹੁੰਦੇ, ਅਸੀਂ ਇਹ ਚਾਹੁੰਦੇ ਹਾਂ ਕਿ ਕਾਨੂੰਨ ਕੋਈ ਹੱਥ 'ਚ ਨਾ ਲਵੇ। ਹਾਂ, ਕਿਸਾਨ ਅਗਰ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਹੈ, ਕਿਸਾਨਾਂ ਦਾ ਹੱਕ ਹੈ, ਅਸੀਂ ਉਹਨਾਂ ਨੂੰ ਏਦਾਂ ਕੋਈ, ਜਿੱਦਾਂ ਐਸ ਪੀ ਅੰਬਾਲਾ ਦਾ ਬਿਆਨ ਸੀਗਾ ਜਿਹਨੂੰ ਅਮਰਜੀਤ ਜੀ ਡਿਨਾਈ ਕਰਕੇ ਗਏ ਹੈ, ਐਸ ਪੀ ਅੰਬਾਲਾ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਨਹੀਂ ਕ੍ਰੋਸ ਕਰਨ ਦੇਵਾਂਗੇ, ਅਸੀਂ ਨੋਟਿਸ ਜਾਰੀ ਕਰਤੇ, ਏਦਾਂ ਦੀ ਸਖ਼ਤ ਕਾਰਵਾਈ ਅਸੀਂ ਕਿਸਾਨਾਂ ਖਿਲਾਫ ਨਹੀਂ ਕਰਾਂਗੇ। ਚਲੋ ਜਸਵੀਰ ਜੀ, ਪਰਚੇ ਤਾਂ ਇਹਨਾਂ ਨੇ ਵੀ ਕੀਤੇ ਹੈ ਕੇਪੀ ਜੀ, ਗੱਲ ਮੈਂਸ਼ਨ ਕਰਦਾ, ਪਰਚੇ ਤਾਂ ਆਮ ਆਦਮੀ ਪਾਰਟੀ ਨੇ ਵੀ ਕੀਤੇ ਹੈ ਤੇ ਭੁੱਲਿਆ ਨਾ ਕਰਨ, ਸਟਬਲ ਬਰਨਿੰਗ ਲਈ ਪਰਚੇ ਸਭ ਤੋਂ ਵੱਧ ਕਿਸਾਨਾਂ ਦੇ ਨਾਲ ਜਸਵੀਰ ਜੀ ਜੇ ਤੁਹਾਡੇ ਗੱਲਬਾਤ ਨਾਲ ਮਸਲਾ ਨਹੀਂ ਹੱਲ ਹੁੰਦਾ, ਫਿਰ ਤੁਸੀਂ ਹੋਰ ਵਕਤ ਲਓਗੇ ਸਰਕਾਰ ਤੋਂ ਵੀ ਆਪਾਂ ਗੱਲਬਾਤ ਹੋਰ ਕਰ ਲਈਏ? ਹਜੇ ਦਿਨ ਪਏ ਆ ਵਿੱਚ ਜਸਵੀਰ ਜੀ। ਨਹੀਂ ਨਹੀਂ, ਵਕਤ ਕੀ ਲਵਾਂਗੇ ਜੀ, ਹੁਣ ਸਾਡਾ ਸਮਾਂ ਬੰਨਿਆ ਹੋਇਆ, ਫਿਰ ਅਸੀਂ ਆਪਣੇ ਸਮੇਂ ਤੇ ਜ਼ਰੂਰ ਦਿੱਲੀ ਨੂੰ ਜਾਵਾਂਗੇ ਜੀ, ਜਾਣਾ ਪੈਣਾ ਸਾਨੂੰ। ਤੇ ਜਸਵੀਰ ਜੀ, ਜਿਹੜੀ ਬਾਕੀ ਜਥੇਬੰਦੀਆਂ ਸੀਗੀਆਂ ਜਦੋਂ ਤੁਸੀਂ ਕਿਸਾਨ ਸੰਘਰਸ਼ ਵਿੱਢਿਆ ਸੀਗਾ ਦਿੱਲੀ ਦੇ ਵਿੱਚ, 40 ਜਥੇਬੰਦੀਆਂ ਸੀਗੀਆਂ, ਸਾਰੀਆਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ ਤੁਸੀਂ ਜਸਵੀਰ ਜੀ? ਉਹ ਤਾਂ ਕਾਰਨ ਹੈ ਨਾ ਜੀ, ਲੜੀਆਂ ਨੇ ਜਿਹੜੇ ਸਿਆਸਤ ਦੇ ਵਿੱਚ ਆ ਗਏ ਤਾਂ ਸਿਆਸੀ ਪਾਰਟੀਆਂ ਹੋ ਗਈਆਂ ਕਿਸਮ ਦੀਆਂ। ਤੁਹਾਡਾ ਸਿਆਸਤ ਨਾਲ ਕੋਈ, ਤੁਹਾਡਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਜਸਵੀਰ ਜੀ? ਬਿਲਕੁਲ ਨਹੀਂ, ਬਿਲਕੁਲ ਨਹੀਂ ਸਿੱਧੂ ਜਥੇਬੰਦੀ ਦਾ ਕੋਈ ਸਿਆਸਤ ਕਰ ਲੈਣਾ ਨਹੀਂ। ਮੈਂ ਕੱਲੀ ਸਿੱਧੂਪੁਰ ਦੀ ਗੱਲ ਨਹੀਂ ਕਰ ਰਿਹਾ ਜੀ, ਮੈਂ ਤੁਹਾਡੀ ਪੂਰੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੀ ਗੱਲ ਕਰ ਰਿਹਾ। ਹਾਂਜੀ ਹਾਂਜੀ ਹਾਂਜੀ, ਜਿੰਨਾ ਸੰਯੁਕਤ ਗੈਰ ਰਾਜਨੀਤਿਕ ਨੀਤਿਕ ਹੈ ਇਹ, ਅਸੀਂ ਸਾਰੇ ਹੀ ਨਹੀਂ ਰੱਖਦੇ ਜੀ ਸਿਆਸਤ ਗੱਲ ਵਾਹ ਵਾਸਤਾ। ਨਹੀਂ, ਤੁਹਾਡੇ ਲੀਡਰ ਬਾਕੀ ਜਥੇਬੰਦੀਆਂ ਨਾਲ ਨਹੀਂ ਰਲਣਾ ਚਾਹੁੰਦੇ ਗੇ, ਡੱਲੇਵਾਲ ਧੜਾ ਰਾਜੇਵਾਲ ਧੜੇ ਹਰਿਆਣਾ ਨਾਲ ਨਹੀਂ ਜਾਣਾ ਚਾਹੁੰਦਾ ਗਾ ਜਸਵੀਰ ਜੀ? ਉਹ ਇਲੈਕਸ਼ਨਾਂ ਲੜਿਆ ਇਸ ਕਰਕੇ ਜੀ। ਨਹੀਂ, ਜੇ ਹੁਣ ਉਹ ਕਹਿੰਦਾ ਸੀ ਇਲੈਕਸ਼ਨ ਨਹੀਂ, ਹੁਣ ਜੇ ਉਹ ਕਹਿੰਦਾ ਸੀ ਇਲੈਕਸ਼ਨ ਨਹੀਂ ਲੜਦੇ ਫਿਰ ਜਸਵੀਰ ਜੀ? ਫਿਰ ਆਉਣ ਵਾਲੇ ਸਮੇਂ 'ਚ ਹੋਣੇ ਤਾਂ ਨਹੀਂ ਇੰਨੀ ਜਲਦੀ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵਿਚਾਰਿਆ ਜਾਊਗਾ। ਚਲੋ, ਬਹੁਤ ਧੰਨਵਾਦ ਵਕਤ ਨੇ। ਇੱਕ ਸਵਾਲ ਹੀ ਹੈ, ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਅਸੀਂ ਵੀ ਧਰਨੇ ਸ਼ਮੂਲੀਅਤ ਕਰਾਂਗੇ, ਜਸਵੀਰ ਜੀ ਤੁਹਾਡਾ, ਖੜਿਆਲ ਸਾਹਿਬ ਤੁਹਾਡਾ, ਪਾਸ ਸਾਹਿਬ ਤੁਹਾਡਾ, ਸਰਕਾਰ ਬਨਾਮ ਕਿਸਾਨ ਕਿਉਂ ਗੱਲਬਾਤ ਰਾਹੀਂ ਮਸਲਾ ਹੱਲ ਹੋਊਗਾ, ਗੱਲਬਾਤ ਸਿਰੇ ਚੜੂਗੀ, ਕਿੰਨੀਆਂ ਮੰਗਾਂ ਜਿਹੜੀਆਂ ਚੋਣ ਵਿੱਚ ਮੰਨੀਆਂ ਜਾ ਸਕਦੀਆਂ ਨੇ, ਸਵਾਲ ਬਹੁਤ ਸਾਰੇ ਆ ਤੇ ਇਹਨਾਂ ਸਵਾਲਾਂ ਦਾ ਜਵਾਬ ਅਸੀਂ ਲੈਣ ਲਈ ਬੈਠੇ ਸੀਗੇ। ਬਹੁਤ ਧੰਨਵਾਦ।